आन के द्वारे उत्ते बैठे मेरे दात्या, अपनी रूहां नू संभाल मेरे दात्या, अपनी रूहां नू संभाल। रोज की तरह कबीर साहब की बाणी आप दे रखी जाती है। मैं दस्या सी कि खास किसी एक विषय ते नहीं बोली हुई। जैसा भी किसी ने आके सवाल किया है, कबीर साहब बड़े सुचेचे अच्छे ढंग नाल उसनु समझाते हैं, क्योंकि कबीर साहब संसार विच पहले संत है जिहड़े इंसानी जामे तो कदे थले नहीं गए, ना वो कदे माता दे पेट विच नहीं आए। हाँ, ये जरूर हुंदा है कि जदों ऐसियां हस्तियां संसार विच आउंदियां हन, काटी लोग असी इधर ध्यान दिने हैं कि वह कद पैदा होए, कितने पैदा होए, उन्होंने की कैसा हाल सी। बहुत सारे गुरु भी उन्होंने वास्ते मन खड़ गलत गल्ला लिख देंगे है, जेडे कि बराबर सच्चाई में कोई जानता नहीं, सच्चाई कहीं साड़ियां अखा बंद होने पाया हैं। और हूँ ही दस्या सी कि दया धर्म अमरा नूं पा गया है, सच छुप गया है। जो ऐसी हालत हुंदी है उदो परमात्मा खुद ही इंसानी जाने विच आउंदा है। प्यारे जिन्हां नूं इश्क लग जाता है परमात्मा का, वो बादशाहियां नूं लत मार जाते हैं। शाह बलख बखारा सी, परमात्मा का शौक लग्या, दिरे तड़प हुई। मैं दसदा हुंदा है कि परमात्मा के हाथ में सब कुछ है, बगैर उस तो पता नहीं झूलता। उसकी दया हो गए तो खुद ही आप ही अपने मिलन का वसीला बना लेता है। जिस वक्त कबीर साहब संसार में आए सन, बलख बखारे दे विच जाण दा कोई साधन नहीं सी, हुण तुसी देख सकते हो। लेकिन उसकी तड़फ प्यार नूं भी पूरा करना सी, कबीर साहब खुद ही उदे महल दे उपर रात नूं फिरन लगते, इंसानी जामा धार के। दिल दे विच हैरानी दी शाह बलख बखारे दे, कोई कसर ना रही, हद ना रही कि एक राज महल हो, एक इंसान राज महलां दे उपर फिरदा है। बूहे दे उत्ते बड़े संतरी करड़े लगे है, उन्होंने हाथ विच रैफलां फड़ियां होईयां हन, किहड़ी तक पत्तां नहीं दिंदे गए। वो पुछण लग्या कि तू कौन है बंदे रब दे जिहड़ा रात नूं इत्थे फिरदा है। वो कहिंदा मैं सारबान हाँ, मैं उठां नूं सांभण वाला हाँ, मेरा एक उठ गुम हो गया, मैं उसकी तलाश विच इत्थे आया हाँ। वो कहिंदा कित्थे राज महल एडे उच्चे, ऊंट किस तरह चढ़ सकते हैं। शाह बलख बखारा प्यार तो जरूर रखता सी, तड़प भी रखता सीगा, लेकिन चंगियां शेजां दे उत्ते, फुलां दीआं शेजां ते, अतर दीआं शेजां ते पैंदा सी। कबीर साहब उसनूं जगाउण वास्ते गए सी कि परमात्मा की भगती का ते इस चीज़ का मेल नहीं गा जो कुछ तू करदा है। वो कहन लग्या कदे फुलां दीआं शेजां ते रंग रलियां मनाउंदिआं कदे परमात्मा मिलदा है। तुहानूं पता है कि आला आत्मा नूं इतना ही ठोकर काफी हुंदी है। सुबह कचहरी अंदर गया, रात के सुपने ही गुंजाया होया सीगा, क्योंकि अच्छी आत्मा के जिहड़े सुपने हुंदे है वह साडे लोगों की तरह नहीं हुंदे गे, वह फिर भी तजर्बा करते हैं कि की होया। रात का गुंजाया होया सीगा, फिर एक कबीर साहब ने बड़े रोबदार आदमी का रूप धार के कचहरी अंदर ही चलिया गया। इस तरह का रूप बनाया जिहड़ा कि उसनू कोई हटक ही नहीं सकता सीगा। बादशाह दे कोले जाके तखत ते कहण लग्या, बादशाह सलामत, इस राह दे विच मैं कुछ टाइम रहना चाहुंदा है। उन्हें आपदे अहलकार नूं कहा कि तू इहनू समझा दे, हो सकदा है कि दिमाग कोई नुक्स हो गए, ये सराह नहीं, ये राज महल हन, बादशाह की कचहरी है। वो कहन लग्या कि
थानू पता नहीं गा तुसी गलती खा चुके हो, यह सरा नहीं गी, यह तो बादशाह का महल है। वह कहता किने बनाए सी, वह कहता साडे बाप दादे ने बनाए सी, वह कित्थे है। कह लग्या भी वह संसार छड़ गए, वह महल क्यों नहीं लगे, कि यह सरा नहीं तो होर की है। उन्होंने एक गुलाम लिया, नौकर लिया, उन्हें पूछने लग्या की खाएगा, कैसा खाना पसंद है। वो कहता नौकर की ते नखरा की, जो देंगे वो खा लूंगा। वो कहन लग्या तू पहनेगा की, वो गुलाम जी की इच्छा है, जो तुसी दोगे वही मैं पहन लूंगा। और कितनी तनख्वाह लेंगा, वो कहता जब गुलाम ही बन गए हैं, जो मर्जी तुसी दे सकते हो, मेरा की उजर है। शाह बल्ख बुखारे ने बड़ी चोट लगी कि यह जे गुण तो मेरे अंदर भी है नहीं, जेडे एक मामूली गुलाम के अंदर है, नौकर के अंदर है, कि किन्ना मालिक के हुक्म विच रह के खुश है। आखिर कबरां दे विच बाहर जाके बैठ गया, लोगों चर्चा की, घर के अंदर कोई दावत सी, उहदा लड़का सदन वास्ते गया कि थोड़ा उहदे विच शामिल होना बड़ा जरूरी है, अच्छे खाने बन रहे हैं उत्थे। वो स्वाद देख ही चुकया सीगा, इहनू आपदे दिल दी दसे कि मेरे नाल की हो रहा है। खैर घरे आ गया, शीशा कंध दे नाल लग्या होया सीगा, वो जो हलवा उसनू दिता सी उस दे उपर लगा दिता। कहिंदा देख बेटा, मुंडे दे विच साफ मूंह दिख रहा है। वो कहिंदा नहीं, बस ये जितने भी खाने हैं, स्वाद है, ये सारे ही आत्मा नूं इस तरह धुंधला कर दिंदे है, जैसा कि साफ शीशे नूं कर दिता है। इस दे दिल अंदर प्यार जा गया। तो कबीर साहब कहिंदे है, कबीर ऐसा कोई ना जन्मिया जो अपना घर दे दे फूक। कोई है रहे गया जिहड़ा अपना घर फूक दे। अंधा लोक ना सुनी ते रहे कबीरा फूक। वो कहिंदा सब लोगों मैं बजा बजा के कहना है किस तरह घर फूकना है। जिस तरह शाह बल्ख बुखारे ने कबीर साहब का आके 12 साल ताना होया नामदान प्राप्त करने वास्ते, क्योंकि सच्चा इश्क लग्या सीगा। बादशाह नूं इश्क लग जांदा है, जिहनूं लग जांदा है उस नूं मार के मुका दिंदा है, उहनूं दुनिया तों उह खत्म कर दिंदा है, गली गली दी भीख मंगा दिंदा है। लोग बड़े समझाउंदे है, हीर दा रांझे नूं इश्क लग्या, उहने रो रो के कन्न पड़ाए। असीं सब जाणदे हां, बहुत सारे आदमियों को पता है कि हीर रांझा कोई संसार विच मियां बीबी पैदा नहीं हुए सीगे। इन्हां दा इतिहास पुराने तो पुराना सानूं मिलता है। संता महात्मा ने हीर रूह नूं कहा है, आत्मा नूं कहा है, शब्द उस परमात्मा नूं कहा है। जिस तरह परमात्मा एक आत्मा की खातर इस संसार दे विच आउंदा है, सचखंड दे सुख छड़दा है, उहनूं भी आपदी अंश करके इश्क लग जाता है। वह भी इस आत्मा की खातर फकीर हो जाता, आके आपके खाने के स्वाद छड्या आता है, परमात्मा का दीदार छड्या आता है। जिस तरह रांझे ने बाहर कहते रो के कन्न पड़ाए सीगे कि इस उपाव तो बगैर मैं हीर नूं मिल नहीं सकता गा, इस तरह उस संसार विच भी मालिक बड़े दुख सहिंदा है, कन्ना तो वध पीड़ सहिंदा है। कादी खातर, आत्मा की खातर, कि मैं इन किस तरह मिला, हीर की की हालत है। हजरत वारिस शाह ने कहा सीगा कि वह क्रोध हो जाती है, उन्हें पता नहीं वो आपके पति की उस रांझे की गल सुन वास्ते भी तैयार नहीं होंगी गी, क्योंकि मन के बहकावे दे विच आ जाती है। जब एक बारी वो हस के कह दिंदा है कि बस हासी उसकी काफी है,
ਤੇ ਉਹ ਆਤਮਾ ਉਹ ਹੀ ਮਿਹਰਬਾਨ ਹੋ ਜਾਂਦੀ ਹੈ, ਮੁੜ ਕੇ ਸਾਰੀ ਜ਼ਿੰਦਗੀ ਉਸਨੂੰ ਛੱਡਣ ਵਾਸਤੇ ਤਿਆਰ ਨਹੀਂ ਹੁੰਦੀ। ਦੁਨੀਆਂ ਬੇਸ਼ੱਕ ਸਾਰੀ ਇੱਕ ਪਾਸੇ ਹੋ ਜਾਵੇ, ਉਹ ਫਿਰ ਵੀ ਇਹ ਕਹਿੰਦੀ ਹੈ ਨਹੀਂ ਇਹ ਮੇਰਾ ਪਤੀ ਹੈ, ਇਹ ਮੇਰਾ ਪਰਮਾਤਮਾ ਹੈ। ਇਸ ਵਾਸਤੇ ਆਪ ਪਿਆਰ ਦੇ ਨਾਲ ਕਹਿੰਦੇ ਹੈ ਜਿਸ ਨੂੰ ਇਸ਼ਕ ਲੱਗ ਗਿਆ ਹੈ ਉਹ ਨਾ ਬਾਦਸ਼ਾਹੀ ਦੀ ਪ੍ਰਭਾਵ ਕਰਦਾ ਨਾ ਕਿਸੇ ਹੋਰ ਦੀ। ਮੈਂ ਦੱਸਦਾ ਹੁੰਦਾ ਹੈ ਬਹੁਤ ਲੋਕ ਤਿਆਗੀ ਬਣ ਜਾਂਦੇ ਹੈ, ਕਹਿੰਦੇ ਜੀ ਅਸੀਂ ਤਿਆਗੀ ਹੈ। ਕਿਵੇਂ ਬਣਦੇ ਹੈ ਤਿਆਗੀ? ਜਾਂ ਤਾਂ ਉਹ ਸ਼ਾਦੀ ਨਹੀਂ ਕਰਾ ਸਕਦੇ ਗੇ, ਕਹਿੰਦੇ ਜੀ ਅਸੀਂ ਤਿਆਗੀ ਹੈ, ਜਾਂ ਉਹਨਾਂ ਪਾਸ ਪੈਸੇ ਨਹੀਂ ਹੁੰਦੇ ਗੇ। ਉਹ ਜਿੱਥੇ ਧਨ ਮਿਲਦਾ ਹੈ ਉੱਥੇ ਆਪਦਾ ਸਾਰਾ ਕੁਛ ਹੀ ਅਸੂਲ ਜਿਹੜਾ ਕੀਮਤੀ ਹੁੰਦਾ ਉਹ ਕੁਰਬਾਨ ਕਰ ਦਿੰਦੇ ਹੈ। ਜਿੱਥੇ ਚਾਰ ਬੀਬੀਆਂ ਆ ਕੇ ਮੱਥਾ ਟੇਕਦੀਆਂ ਹਨ ਉੱਥੇ ਪਤਾ ਲੱਗਦਾ ਹੈ ਕਿ ਕਿੰਨਾ ਕੁ ਤਿਆਗੀ ਹੈ, ਇਹਦੀ ਕੀ ਹਾਲਤ ਹੈ। ਇਸ ਵਾਸਤੇ ਮੈਂ ਕਹਿੰਦਾ ਹੁੰਦਾ ਹੈ ਕਿ ਜਿਸ ਨੂੰ ਸਾਰੇ ਸੁੱਖ ਸੰਸਾਰ ਦੇ ਪ੍ਰਾਪਤ ਹੋਣ, ਪਰਮਾਤਮਾ ਨੇ ਅੱਛੀ ਜਾਇਦਾਦ ਦਿੱਤੀ ਹੋਵੇ, ਅੱਛਾ ਸਰੀਰ ਦਿੱਤਾ ਹੋਵੇ, ਅੱਛੀ ਲਿਆਕਤ ਬੁੱਧੀ ਵੀ ਦਿੱਤੀ ਹੋਵੇ, ਅਗਰ ਫਿਰ ਉਹ ਆਦਮੀ ਤਿਆਗ ਵਰਾਗ ਕਰੇ ਤਾਂ ਉਹ ਸੂਰਮਾ ਹੈ, ਉਹ ਬਹਾਦਰ ਹੈ ਕਿ ਸਾਰੇ ਸੁੱਖਾਂ ਨੂੰ ਲੱਤ ਮਾਰੀ ਹੈ। ਐਸਾ ਆਦਮੀ ਸੰਤਾਂ ਦੀ ਸ਼ਰਨ ਦੇ ਵਿੱਚ ਵੀ ਆਉਂਦਾ ਹੈ, ਉੱਥੇ ਕੀ ਦੇਖਦਾ ਹੈ? ਪਿੱਛੋਂ ਆ ਕੇ ਪਤਾ ਲੱਗਦਾ ਹੈ ਕਿ ਉਹਦੇ ਦਿਲ ਦੇ ਵਿੱਚ ਕੀ ਸੀ। ਥੋੜ੍ਹੀ ਥੋੜ੍ਹੀ ਸਤਿਗੁਰੂ ਜਿੱਥੇ ਬੈਠਦੇ ਹੈ ਉੱਥੇ ਕੀ ਕਰਦੇ ਹੈ, ਸੰਗਤ ਵਾਸਤੇ ਥੋੜ੍ਹਾ ਬਹੁਤਾ ਮਕਾਨ ਵੀ ਬਣਾਉਂਦੇ ਹੈ ਔਰ ਉਹਨਾਂ ਦੀ ਰਹਿਸ਼ ਵਾਸਤੇ ਸਭ ਕੁਛ ਹੀ ਕਰਦੇ ਹੈ। ਲੇਕਿਨ ਅਸੀਂ ਲੋਕ ਕੀ ਕਰਦੇ ਹੈ, ਜਦ ਉਹ ਸੰਸਾਰ ਦੇ ਵਿੱਚੋਂ ਅੱਖਾਂ ਬੰਦ ਕਰਦੇ ਸਨ ਆਪਦੇ ਘਰ ਚਲੇ ਜਾਂਦੇ ਹੈ, ਪਿੱਛੋਂ ਪਤਾ ਲੱਗਦਾ ਹੈ ਕਿ ਕਿੰਨੇ ਕੁ ਤਿਆਗੀ ਹੈ, ਕਿੰਨੇ ਕੁ ਵਿਰਾਗੀ ਹੈ। ਉਹ ਜਾਇਦਾਦ ਪਿੱਛੇ ਜਿਹੜੀ ਕਿ ਸੰਗਤ ਵਾਸਤੇ ਬਣਾਈ ਹੁੰਦੀ ਹੈ, ਕਿੰਨੇ ਲੋਕ ਲੜਦੇ ਹੈ, ਕਿੰਨੇ ਝਗੜਦੇ ਹੈ, ਕਿੰਨੇ ਆਪਣਾ ਹੱਕ ਜਿਤਾਉਂਦੇ ਹੈ। ਹਾਲਾਂਕਿ ਸਤਿਗੁਰੂ ਕਿਸੇ ਫੈਮਿਲੀ ਵਾਸਤੇ ਨਹੀਂ ਆਉਂਦਾ ਗਾ, ਕਿਸੇ ਖਾਸ ਬੰਦੇ ਵਾਸਤੇ ਨਹੀਂ ਆਉਂਦਾ ਗਾ। ਸਾਰਾ ਸੰਸਾਰ ਸੰਤਾਂ ਦਾ ਆਪਣਾ ਘਰ ਹੁੰਦਾ ਹੈ, ਸਭ ਸਮਾਜ ਉਹਦੇ ਆਪਣੇ ਹੁੰਦੇ ਹੈ, ਉਹਦੀ ਕਿਸੇ ਨਾਲ ਨਫ਼ਰਤ ਨਹੀਂ ਹੁੰਦੀਗੀ। ਇਸ ਵਾਸਤੇ ਅਸੀਂ ਲੋਕ ਪਿੱਛੋਂ ਆ ਕੇ ਪਤਾ ਲੱਗਦਾ ਹੈ ਕਿ ਅਸੀਂ ਕਿੰਨੇ ਕੁ ਤਿਆਗੀ ਹੈ, ਕਿੰਨੇ ਕੁ ਵਿਰਾਗੀ ਹੈ। ਕਿ ਐਸੇ ਆਦਮੀ ਇਹ ਤਨ ਨੂੰ ਫੂਕ ਸਕਦੇ ਹੈ? ਤਨ ਦੇ ਅੰਦਰ ਕੀ ਹੈ? ਆਸ਼ਾ ਹੈ, ਤ੍ਰਿਸ਼ਨਾ ਹੈ, ਲੋਭ ਹੈ, ਲਾਲਚ ਹੈ। ਅਗਰ ਇਹਨਾਂ ਸਭ ਨੂੰ ਕੱਢ ਕੇ ਬਾਹਰ ਰੱਖ ਦੇਵਾਂਗੇ ਤਾਂ ਪਿਆਰੇ ਫੇਰ ਹੀ ਇਹ ਫੂਕਿਆ ਜਾ ਸਕਦਾ ਹੈ। ਆਪ ਕਹਿਣ ਲੱਗੇ ਮੈਂ ਰਾਤ ਦਿਨ ਫੂਕਦਾ ਹੈ, ਕਹਿੰਦਾ ਹੈ ਕਿ ਪਿਆਰੇ ਉਹ ਇਹਨਾਂ ਚੀਜ਼ਾਂ ਤੋਂ ਬਚੋ, ਲੋਭ ਤੋਂ ਬਚੋ, ਲਾਲਚ ਤੋਂ ਬਚੋ, ਤੁਸੀਂ ਆਸ਼ਾ ਤ੍ਰਿਸ਼ਨਾ ਤੋਂ ਬਚੋ, ਇੰਦਰੀਆਂ ਦੇ ਭੋਗਾਂ ਤੋਂ ਬਚੋ। ਲੇਕਿਨ ਕੋਈ ਸੁਣਨ ਵਾਸਤੇ ਤਿਆਰ ਨਹੀਂ, ਇੱਧਰ ਤੁਰਨ ਵਾਸਤੇ ਕਿਸੇ ਨੇ ਤਿਆਰ ਹੋਣਾ ਹੀ ਕੀ ਹੈ। ਆਪ ਗੌਰ ਨਾਲ ਸੁਣੋ ਕਬੀਰ ਸਾਹਿਬ ਕੀ ਸਮਝਾਉਂਦੇ ਹੈ। ਕਬੀਰ ਐਸਾ ਕੋ ਨਹੀਂ ਤਨ ਦੇਵੈ ਭੂਕ ਅੰਦਾ ਲੋਗ ਨਾ ਜਾਣੈ ਰਹਿਓ ਕਬੀਰਾ ਕੂਕ ਕਬੀਰ ਸਤੀ ਪੁਕਾਰੈ ਇਹ ਚੜੀ ਚਨੋ ਬੀਰ ਮਸਾਨ ਲੋਗ ਸਵਾਇਆ ਚਲ ਗਏ ਹਮ ਤੁਮ ਕਾਮ ਨਿਦਾਨ। ਕਬੀਰ ਸਾਹਿਬ ਸ਼ਮਸ਼ਾਨ ਭੂਮੀ ਦੇ ਅੰਦਰ ਇੱਥੇ ਕੋਈ ਸਤੀ ਹੋ ਰਹੀ ਸੀਗੀ, ਆਖਰ ਵੇਲੇ ਜਿਹੜੇ ਆਸ ਪਾਸ ਆਦਮੀ ਖੜੇ ਸੀ ਉਹਨਾਂ ਨੂੰ ਉਪਦੇਸ਼ ਕਰਨ ਲੱਗੀ, ਲੇਕਿਨ ਰੌਲੇ ਬੌਲੇ ਦੇ ਅੰਦਰ ਕਿਸੇ ਨੂੰ ਕੁਛ ਸੁਣਿਆ ਨਾ। ਕਬੀਰ ਸਾਹਿਬ ਕਹਿੰਦੇ ਇਹ ਕੀ ਕਹਿ ਰਹੇ ਹੈ, ਕੈਸਾ ਹੈ? ਉਹ ਕਹਿਣ ਲੱਗੇ ਇਹ ਸਭ ਨੂੰ ਇਹ ਕਹਿ ਰਹੀ ਹੈ ਕਿ ਦੇਖੋ ਭਾਈ ਨਾਮ ਜਪੋ, ਨਾਮ ਤੁਹਾਡੇ ਨਾਲ ਜਾਏਗਾ। ਇਹ ਬੰਦਾ ਚੱਲ ਗਿਆ ਹੈ, ਮੈਂ ਤਿਆਰ ਹਾਂ, ਤੁਸੀਂ ਵੀ ਮੇਰੇ ਮਗਰੇ ਹੀ ਤਿਆਰ ਹੋ, ਇੱਥੇ ਕਿਸੇ ਨੇ ਰਹਿਣਾ ਨਹੀਂ ਗਾ। ਗੁਰੂ ਨਾਨਕ ਨੇ ਕਿਹਾ ਸਤੀਆਂ ਇਹ ਨਾ ਆਖੀਏ ਮੜਿਆ ਲੱਗ ਜਲਨ, ਸਤੀਆਂ ਸੇ ਨਾਨਕਾ ਜੋ ਬਿਰੇ ਚੋਟ ਮਰਨ। ਉਹ ਔਰਤ ਸਤੀ ਨਹੀਂ ਕਿ ਜਿਹੜੀ ਪਤੀ ਦੇ ਨਾਲ ਸੜ ਗਈ ਹੈ, ਇਹ ਇੱਕ ਆਤਮਘਾਤ ਹੈ। ਸੰਤ ਸਦਾ ਹੀ ਇਸ ਦੀ ਵਿਰੋਧਤਾ ਕਰਦੇ ਹੈ। ਸਤੀ ਕੌਣ ਇਸਤਰੀ ਹੈ, ਕਿਹੜਾ ਮਰਦ ਹੈ, ਦੋਨਾਂ ਵਾਸਤੇ ਇੱਕੋ ਜਿਹਾ ਹੀ ਅਸੂਲ ਹੁੰਦਾ ਹੈ ਕਿ ਜਿਹੜਾ ਆਪਣੇ ਪਤੀ ਨੂੰ ਛੱਡ ਕੇ ਔਰਤ ਕਿਸੇ ਦੀ ਤਰਫ ਝਾਕੇ ਵੀ ਨਾ, ਔਰ ਨਾ ਮਰਦ ਦਾ ਇਹ ਅਸੂਲ ਹੈ। ਬਾਣੀ ਦੇ ਵਿੱਚ ਆਉਂਦਾ ਹੈ ਪਰ ਤਿਰਿਆ ਰੂਪ ਨਾ ਦੇਖੇ ਨੇਤਰ ਸਾਧ ਕੀ ਟਹਿਲ ਸੰਤ ਸੰਗ ਹੇਤ। ਆਪ ਕਹਿਣ ਲੱਗੇ
बुरी निगाह दे नाल किसे नूं देखना वध तो वध गुनाह है, औरत वास्ते भी उन्ना ही है जिन्ना एक मर्द वास्ते है। महाराज सावन सिंह कहते होंगे सी, देखो प्यारियो कि तुसी माता कनी जब झाकते हो, पिता कनी झाकते हो, औरत भैन भरावां कनी झाकती है, उदो बुरे ख्याल नहीं होंगे। झाकन झाकन दे विच फर्क है, किसे कनी कां बहेड़ी अखां दे नाल ना देखो। इस वास्ते कबीर साहब कहते हैं कि प्यारे हो, यह तुहानू सब नू चेतावनी दे रही है जी। कबीर सती पुकारे चे चढ़ी, सुनो वीर मसान, लोग सबाया चल गए हो, हम तुम काम निदान। कबीर मन पंखी पयो, उड़ उड़ दे दिस जाए, जो जैसी संगत मिले, सो तैसो फल खाए। असी जेड़े कहने जी साडा भजन नहीं बनता, साडा अभ्यास नहीं बनता, वो सोच सकते कबीर साहब की कहते हैं कि उन्होंने मन उड़ के संसार में फिर है, जिसम जरूर भजन से बैठा हों, मन कदे किसी की शक्ल अगे लिया है, कदे पुत की, कदे धी की, कदे दुनिया के धन दौलत की, कि चीज है जी बीती वो अगे नहीं लिया गा। इस वास्ते आप कह लगे कि तुम भजन कर रहे होंगे हो, ये भजन नहीं गा, उड़ उड़ दह दिस जाए, बैठे भजन से होंगे है, मन कदे जर्मनी का गेड़ा लाता है, कदे फ्रांस का लाता है, कदे कि फिर है। इस वास्ते जो कुछ असी जिंदगी भर कम किया हों, ख्याल साढ़े अगे आते हैं। इस वास्ते आप कहते हैं जो जे असी संगत करे सो तय सो फल खाए, संगत का असर साढ़े उत्ते बड़ा ज्यादा पैंदा है। चंगिया की संगत करते हैं असी चंगा फल खा लें, प्राप्त कर लें, माड़िया की सोबत करते हैं, संगत करते हैं, उसका सानू माड़ा नतीजा निकलता है जी। कबीर मन पंखी पयो, उड़ उड़ दे दिस जाए, जो जैसी संगत मिले, सो तैसो फल खाए। कबीर जा को खोजते, पायो सोई ठोर, सोई फिर कै तू पया, जा को करता और। आप कहने लगे तीर्थां ते गए, सुनिया सीगा के बड़ा पुन है तीर्थां दे जान दा, जग कीते खट करम, हिंदू शास्त्रां दे मुताबक सारा कुछ ही कीता, वो कादी खातर कीता सी, परमात्मा दी मिलन दी खातर, यही सी कि शायद ऐसा करम नाल परमात्मा मिल जाएगा। बड़ी होर भी खोज कीती, वेद शास्त्र भी दिल ला के प्यार ना पढ़े, शायद इस तरह करन दे नाल पढ़ पढ़ाई नाल परमात्मा मिल जाएगा। कहन लगे इस तरह ना मन में शांति आई, ना वो परमात्मा मिलिया। फिर कहन लगे आखिर महाराज कृपाल कहंदे हुंदे सी, भुखे नू रोटी प्यासे नू पानी कुदरत दा असूल है, जरूर दिंदी है, क्योंकि साडे अंदर प्यास है, वो कुदरत जरूर साडा इंतजाम करेगी। जे साडे अंदर भुख है, वो रोटी का भी इंतजाम करदी है। इस वास्ते ऐसे वाक्य असी आम तौर पर बहुत सारे देखे है, मेरे पास बहुत सारे दूरों दूरों दीपां दे विचों चल के आए। जब मैं पहली दफा अमरीका दे अंदर गया सीगा, उन्होंने कहा कि किस तरह सानू रात महाराज कृपाल ने थवाड़ी दस पाई सी कि मैं संत बाणी दे अंदर हैं और तुसी उत्थे आओ। और बहुत सारे वाक्य ऐसे ही है कि जिन्हों का बयान करिए कि बहुत सारिया किताबा बन जाया हैं। प्यारो ये खास उस गुरु की दया होंगी है, वह कोले सदन की भी अथॉरिटी रखता है, ताकत रखता है, और खुद भी जान की ताकत रखता है। देह रूप जाए चाहे वह शब्द रूप होके जाए, कई दफा शब्द रूप होके भी वो नाम दे दिता है,
ਇਹ ਉਹਦੀ ਖਾਸ ਦਿਆ ਹੁੰਦੀ ਹੈ। ਤੋ ਕਬੀਰ ਸਾਹਿਬ ਕਹਿੰਦੇ ਹੈ ਕਿ ਸਾਡੇ ਅੰਦਰ ਤੜਫ ਸੀ, ਉਹ ਪਰਮਾਤਮਾ ਸਾਨੂੰ ਖੁਦ ਹੀ ਆ ਕੇ ਮਿਲ ਗਿਆ। ਕਹਿਣ ਲੱਗੇ ਪਾਇਆ ਸੋਈ ਠੋ, ਕਹਿਣ ਲੱਗੇ ਜਿਸਦੀ ਖੋਜ ਸੀ ਆਖਰ ਉਹ ਪਰਮਾਤਮਾ ਸਾਨੂੰ ਮਿਲ ਗਿਆ। ਉਹ ਕਿਸ ਤਰ੍ਹਾਂ ਮਿਲਿਆ? ਬੜੀ ਖੋਜ ਦੇ ਨਾਲ ਆਪ ਦੱਸਦੇ ਹੈ ਕਿ ਸਾਧਨਾਂ ਦੀ ਸੋਭਤ ਦੇ ਵਿੱਚ ਗਏ, ਉਹਨਾਂ ਨੇ ਸ਼ਬਦ ਨਾਮ ਦੀ ਕਮਾਈ ਦਾ ਸ਼ੌਕ ਪੈਦਾ ਕੀਤਾ, ਬਿਰੇ ਔਰ ਤੜਫ ਪੈਦਾ ਕੀਤੀ। ਜਦ ਅਸੀਂ ਉਸ ਰਸਤੇ ਤੇ ਗਏ ਜਿਸ ਨੂੰ ਅਸੀਂ ਤੀਰਥਾਂ ਤੇ ਭਾਲਦੇ ਸਾਂ, ਜੰਗਲਾਂ ਚ ਭਾਲਦੇ ਸਾਂ, ਧਰਮ ਗ੍ਰੰਥਾਂ ਵਿੱਚ ਭਾਲਦੇ ਸਾਂ, ਉਹ ਸਾਨੂੰ ਸਾਡੇ ਅੰਦਰੋਂ ਹੀ ਮਿਲ ਗਿਆ ਜੀ। ਕਬੀਰ ਜਾਂ ਕੋ ਖੋਜਤੀ ਪਾਇਓ ਸੋਈ ਠੌਰ, ਸੋਈ ਫਿਰ ਕੈ ਤੂੰ ਪਿਆ, ਜਾਂ ਕੋ ਕਹਿਤਾ ਔਰ ਕਬੀਰ ਮਾਰੀ ਮਰੋ ਕੋ ਸੰਗ ਕੀ ਸਾਕਟ ਸੰਗ ਨਾਹੇਰ। ਆਪ ਕੇਲੇ ਔਰ ਬੇਰੀ ਦੀ ਮਿਸਾਲ ਦੇ ਕੇ ਕਹਿੰਦੇ ਹੈ ਕਿ ਕੇਲਾ ਉਸ ਨੂੰ ਪੌਣ ਚੱਲਦਾ ਹੈ, ਪੱਤਾ ਚੌੜਾ ਹੁੰਦਾ ਹੈ ਕਿ ਮਤਾ ਇਸ ਨੂੰ ਗਰਮੀ ਨਾ ਆਵੇ। ਜਦ ਉਹ ਬੇਰੀ ਹਿਲਦੀ ਹੈ, ਉਹਦੇ ਕੰਡੇ ਹੁੰਦੇ ਆ, ਉਹ ਉਸ ਨੂੰ ਚੀਰਦੀ ਹੈ। ਉਹ ਵਿਚਾਰਾ ਗਰੀਬ ਕੇਲਾ ਸੇਵਾ ਕਰਦਾ ਹੀ ਕਿੰਨਾ ਭੈੜਾ ਕੰਡਿਆਂ ਦਾ ਦੁੱਖ ਸਹਿੰਦਾ ਹੈ। ਇਹੀ ਕੁਸੰਗੀ ਦਾ ਸਾਡੇ 'ਤੇ ਅਸਰ ਪੈਂਦਾ ਹੈ। ਹਜ਼ਰਤ ਬਾਹੂ ਨੇ ਕਿਹਾ ਸੀ, ਨਾਲ ਕੁਸੰਗੀ ਸੰਗ ਨਾ ਕਰੀਏ, ਕੁੱਲ ਨੂੰ ਲਾਜ ਨਾ ਲਾਈਏ ਹੋ। ਉਹ ਕਹਿੰਦੇ ਤੁਹਾਡੀ ਕੁੱਲ ਨੂੰ ਲਾਜ ਲੱਗ ਜਾਊਗੀ। ਕਿਹੜੀ ਕੁੱਲ ਹੈ? ਸਾਡੀ ਜੋ ਪਰਮਾਤਮਾ ਦੀ ਹੈ ਉਹ ਸਾਡੀ ਹੈ। ਇਸ ਵਾਸਤੇ ਆਪ ਪਿਆਰ ਦੇ ਨਾਲ ਕਹਿੰਦੇ ਆ, ਤੁਸੀਂ ਦੇਖ ਲਓ ਕੁਸੰਗ ਦਾ ਫਲ ਕਿੰਨਾ ਭੈੜਾ ਕੇਲਾ ਲੈ ਰਿਹਾ ਹੈ ਜੀ। ਕਬੀਰ ਮਾਰੀ ਮਰੋ ਕੋ ਸੰਗ ਕੀ, ਕੇਲੇ ਨਿਕਟ ਜੋ ਬੇਰ, ਹੋ ਚੂਲੇ ਓ ਚੀਰੀਐ, ਸਾਕਤ ਸੰਗ ਨਾਏਰ। ਕਬੀਰ ਪਾਰ ਪਰਾਈ ਸਿਰ ਚਰੈ, ਚਲੇ ਉਹ ਚਾਹੇ ਬਾਟ, ਆਪਣੇ ਪਾਰੇ ਨਾ ਡਰੇ, ਆ ਗਏ ਉਹ ਕਟ ਕਾਟ। ਕਬੀਰ ਸਾਹਿਬ ਨੂੰ ਕਿਸੇ ਨੇ ਦੱਸਿਆ ਕਿ ਜੀ ਤੁਹਾਡੀ ਕੋਈ ਨਕਲ ਕਰਦਾ ਹੈ ਉਹ ਗੁਰੂ ਬਣਦਾ ਹੈ, ਨਾਮ ਦਿੰਦਾ ਹੈ। ਕਬੀਰ ਸਾਹਿਬ ਉਸ ਨੂੰ ਬੜੇ ਪਿਆਰ ਨਾਲ ਸਮਝਾਉਂਦੇ ਹੈ ਵੀ ਦੇਖ ਪਿਆਰਿਆ, ਜਿਹੜਾ ਆਦਮੀ ਆਪਣਾ ਭਾਰ ਤਾਂ ਚੱਕ ਨਹੀਂ ਸਕਦਾ, ਆਪਦੇ ਭਾਰ ਨਾਲ ਪਾਪਾਂ ਦੇ ਨਾਲ ਥੱਲੇ ਦੱਬਿਆ ਹੈ, ਉਹ ਬਾਹਰ ਚੱਲਣਾ ਚਾਹੁੰਦਾ ਕਿ ਮੈਂ ਮੰਜ਼ਿਲ ਤੇ ਪਹੁੰਚਾਂ, ਉਹ ਕਿਵੇਂ ਪਹੁੰਚੇਗਾ ਜਦ ਖੁਦ ਹੀ ਉਹ ਭਾਰ ਦੇ ਥੱਲੇ ਪਾਪਾਂ ਦੇ ਥੱਲੇ ਦੱਬਿਆ ਹੈ? ਆਪਣਾ ਚੱਕ ਕੇ ਤੁਰ ਨਹੀਂ ਸਕਦਾ ਗਾ, ਹੋਰ ਲੋਕਾਂ ਦਾ ਭਾਰ ਸਿਰ ਤੇ ਹੋਰ ਚੁੱਕੀ ਜਾਂਦਾ ਹੈ, ਚੇਲੇ ਬਣਾ ਬਣਾ ਕੇ ਕਿ ਆਓ ਮੈਂ ਤੁਹਾਨੂੰ ਪਰਮਾਤਮਾ ਨੂੰ ਮਿਲਾ ਦੂੰਗਾ, ਮੈਂ ਤੁਹਾਡੇ ਕਰਮ ਜਿਹੜੇ ਹੈ ਉਹ ਖਤਮ ਕਰ ਦੇਵਾਂਗਾ। ਕਹਿਣ ਲੱਗੇ ਕਿ ਦੇਖੋ ਪਿਆਰਿਆ, ਜਿਹੜਾ ਆਪਣਾ ਬੋਝਾ ਨਹੀਂ ਚੁੱਕ ਸਕਦਾ, ਜਿਹੜਾ ਆਪਦਾ ਮਨ ਇੰਦਰੀਆਂ ਤੋਂ ਆਜ਼ਾਦ ਨਹੀਂ, ਉਹ ਦੂਸਰੇ ਦਾ ਕਿਸ ਤਰ੍ਹਾਂ ਆਜ਼ਾਦ ਕਰ ਦੇਵੇਗਾ? ਜਿਹਨੇ ਆਪ ਕਮਾਈ ਨਹੀਂ ਕੀਤੀ ਉਹ ਦੂਸਰਿਆਂ ਨੂੰ ਕਿਵੇਂ ਕਹੇਗਾ ਕਿ ਤੁਸੀਂ ਕਰੋ? ਹਾਂ, ਜੇ ਐਸਾ ਕਰਦਾ ਹੈ, ਕਬੀਰ ਸਾਹਿਬ ਅੱਗੇ ਜਵਾਬ ਵੀ ਦੇਣਗੇ, ਅਗਰ ਐਸਾ ਕਰਦਾ ਹੈ ਤਾਂ ਉਹ ਆਪ ਦੀ ਧੋਖੇ ਵਿੱਚ ਹੈ, ਦੂਸਰਿਆਂ ਦੇ ਧੋਖੇ ਵਿੱਚ ਵੀ ਹੈ, ਕਿਉਂਕਿ ਉਹਨੂੰ ਪਤਾ ਨਹੀਂ ਕਿ ਪਰਮਾਤਮਾ ਸਾਡੀ ਹਰ ਹਰਕਤ ਨੂੰ ਦੇਖਦਾ ਹੈ, ਸਾਹ ਸਾਹ ਦਾ ਉਲੇਖਾ ਲੈਂਦਾ ਹੈ ਜੀ। ਕਬੀਰ ਪਾਰ ਪਰਾਈ ਸਿਰ ਚਰੈ, ਚਲੇ ਉਹ ਚਾਹੇ ਬਾਟ, ਆਪਣੇ ਪਾਰੇ ਨਾ ਡਰੈ, ਆ ਗਏ ਉਹ ਕਟ ਕਾਟ। ਕਬੀਰ ਬਨ ਕੀ ਦਾਦੀ ਲਾ ਕਰੀ, ਦਾਦੀ ਕਰੇ ਪੁਕਾਰ, ਮਤ ਬਸ ਪਰੋ ਲੁਹਾਰ ਕੀ ਜਾ ਰਹੇ ਦੂਰ।
ਕਬੀਰ ਸਾਹਿਬ ਕਹਿੰਦੇ ਇੱਕ ਲੱਕੜੀ ਹੈ ਆਪਾਂ ਕੱਟ ਕੇ ਲਿਆਉਂਦੇ ਹੈ ਉਸ ਨੂੰ ਜਾਲਦੇ ਹੈ ਕੋਲਾ ਕਰ ਦਿੰਦੇ ਹੈ ਉਹ ਕੋਲਾ ਵੀ ਕੰਬਦਾ ਹੈ ਲੱਕੜੀ ਵੀ ਕੰਬਦੀ ਹੈ ਕਿ ਮੈਂ ਫੇਰ ਨਾ ਲੁਹਾਰ ਦੇ ਵਸ ਵਿੱਚ ਪੈ ਜਾਵਾਂ ਮੈਨੂੰ ਫੇਰ ਜਾਲੇਗਾ ਇਸੇ ਤਰ੍ਹਾਂ ਪਿਆਰ ਦੇ ਨਾਲ ਕਹਿੰਦੇ ਹੈ ਕਿ ਦੇਹ ਵੀ ਕੰਬਦੀ ਹੈ ਕਿ ਮੈਂ ਫੇਰ ਕਿਤੇ ਇਹ ਭਜਨ ਨਾ ਕਰਾਂ ਫਿਰ ਜੰਮਣ ਮਰਨ ਦੇ ਚੱਕਰ ਵਿੱਚ ਚਲੀ ਜਾਵਾਂ ਉਹ ਲੁਹਾਰ ਧਰਮਰਾਜ ਦੇ ਮੈਂ ਫੇਰ ਨਾ ਪੇਸ਼ ਪੈ ਜਾਵਾਂ ਤਾਂ ਕਿ ਮੈਨੂੰ ਇਸ ਜਨਮ ਤੋਂ ਬਾਅਦ ਫਿਰ ਵੀ ਨਰਕਾਂ ਦੀ ਅੱਗ ਗੋਜਕ ਦੀ ਅੱਗ ਵਿੱਚ ਜਾ ਕੇ ਸਾੜੇ ਜੀ ਕਬੀਰ ਬਨ ਕੀ ਦਾਦੀ ਲਾ ਕਰੀ ਦਾਦੀ ਕਰੇ ਪੁਕਾਰ ਮਤ ਬਸ ਪਰੋ ਲੁਹਾਰ ਕੀ ਜਾ ਰੇ ਦੂਜੀ ਬਾਰ ਕਬੀਰ ਏਕ ਮਰਨ ਤੇ ਦੋਏ ਮਰੇ ਦੋਏ ਮਰਨ ਤੇ ਚਾਰ ਚਾਰ ਮਰਨ ਤੇ ਛੇ ਮੂਏ ਚਾਰ ਪੁਰਖ ਦੋਏ ਨਾਰ ਕਬੀਰ ਸਾਹਿਬ ਇਹ ਕੌਤਕ ਦੇਖ ਕੇ ਕਹਿੰਦੇ ਹੈ ਕਿ ਇੱਕ ਮਰਨ ਤੇ ਦੋ ਮੂਏ ਦੋ ਮਰਨ ਤੇ ਚਾਰ ਚਾਰ ਮਰਨ ਤੇ ਛੇ ਮੂਏ ਦੋ ਚਾਰ ਪੁਰਖ ਦੋਏ ਨਾਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਟੀਕੇ ਦੇ ਅੰਦਰ ਇਹ ਅਰਥ ਕੀਤਾ ਹੋਇਆ ਹੈ ਕਿ ਇੱਕ ਸ਼ਿਕਾਰੀ ਸੀ ਉਹ ਹਰਨੀ ਦੇ ਬਾਣ ਮਾਰਨ ਲੱਗਿਆ ਉਹ ਹਰਨੀ ਦੇ ਪੇਟ ਵਿੱਚ ਬੱਚਾ ਸੀ ਔਰ ਸ਼ਿਕਾਰੀ ਨੂੰ ਉਸ ਵੇਲੇ ਸਰਪ ਨੇ ਡਸ ਲਿਆ ਸ਼ਿਕਾਰੀ ਵੀ ਮਰ ਗਿਆ ਸੱਪ ਵੀ ਮਰ ਗਿਆ ਤੇ ਦੋ ਪੁਰਸ਼ ਹੋ ਗਏ ਔਰ ਹਰਨੀ ਔਰਤ ਹੋ ਗਈ ਜਿਹੜੀ ਉਹ ਫੰਦਕ ਦੇ ਘਰ ਵਾਲੀ ਸੀ ਜਦ ਉਸਨੇ ਸੁਣਿਆ ਕਿ ਮੇਰਾ ਪਤੀ ਮਰ ਗਿਆ ਉਸਨੇ ਵੀ ਕਿਹਾ ਜੀ ਕੇ ਕੀ ਲੈਣਾ ਹੈ ਉਹ ਵੀ ਖਤਮ ਹੋ ਗਈ ਉਹਦੇ ਵੀ ਪੇਟ ਵਿੱਚ ਬੱਚਾ ਸੀਗਾ ਉਹ ਚਾਰ ਪੁਰਖ ਹੋ ਗਏ ਦੋ ਔਰਤਾਂ ਹੋ ਗਈਆਂ ਅੱਛੀ ਹੈ ਸਿੱਖਿਆ ਇਹ ਸਾਨੂੰ ਗ੍ਰਹਿਣ ਕਰਨੀ ਚਾਹੀਦੀ ਹੈ ਲੇਕਿਨ ਸਚਿਆਈ ਕਬੀਰ ਸਾਹਿਬ ਦਾ ਜੋ ਇਸ਼ਾਰਾ ਹੈ ਉਹ ਇਹ ਹੈ ਜਦ ਅਸੀਂ ਸੰਤਾਂ ਤੋਂ ਨਾਮ ਲੈ ਕੇ ਸਿਮਰਨ ਕਰਦੇ ਹਾਂ ਪੰਜ ਪਵਿੱਤਰ ਨਾਵਾਂ ਦਾ ਸਾਡੀ ਆਤਮਾ ਅੱਖਾਂ ਦੇ ਪਿੱਛੇ ਆ ਜਾਂਦੀ ਹੈ ਉਪਰੋਂ ਸ਼ਬਦ ਧੁਨ ਆ ਰਹੀ ਹੈ ਜਿੰਨਾ ਜਿੰਨਾ ਅਸੀਂ ਇਕਾਗਰ ਹੁੰਦੇ ਹਾਂ ਉਹਨਾਂ ਉਹਨਾਂ ਅਸੀਂ ਅੰਦਰ ਜਾਂਦੇ ਹਾਂ ਜਦੋਂ ਤਾਰੇ ਸੂਰਜ ਚੰਦਰਮਾ ਸਭ ਕੁਛ ਅਸੀਂ ਲੰਘ ਜਾਂਦੇ ਹਾਂ ਉਹਦੇ ਪਿੱਛੋਂ ਗੁਰੂ ਦਾ ਸਰੂਪ ਪ੍ਰਗਟ ਹੁੰਦਾ ਹੈ ਜਿੱਥੇ ਜਾ ਕੇ ਇਹ ਸੱਚਾ ਸ਼ਿਸ਼ ਬਣ ਜਾਂਦਾ ਹੈ ਗੁਰੂ ਇਸ ਨੂੰ ਇੱਕ ਮੰਡਲ ਤੋਂ ਦੂਸਰਾ ਮੰਡਲ ਖੁਦ ਹੀ ਪਾਰ ਕਰਾਉਂਦਾ ਹੈ ਇਹ ਉਹਦੀ ਵਿਆਹ ਹੈ ਕਿਉਂਕਿ ਅਸੀਂ ਉੱਥੋਂ ਦੇ ਵਾਕਫ ਨਹੀਂ ਹੁੰਦੇ ਗੇ ਥੋੜ੍ਹਾ ਜਿਹਾ ਅੰਦਰ ਜਾਣ ਤੋਂ ਕੀ ਹੁੰਦਾ ਹੈ ਰਾਗ ਦਵੈਸ਼ ਇਹ ਦੋ ਪੁਰਸ਼ ਹੈ ਅੰਦਰ ਜਿਹੜੇ ਜਾਂਦੇ ਹੈ ਉਹਨਾਂ ਨੂੰ ਪਤਾ ਹੈ ਕਿ ਕਬੀਰ ਸਾਹਿਬ ਦੀ ਸਚਿਆਈ ਕਿੱਥੇ ਹੈ ਰਾਗ ਦਵੈਸ਼ ਸੁੱਖ ਔਰ ਦੁੱਖ ਇਹ ਚਾਰੇ ਪੁਰਸ਼ ਖਤਮ ਹੋ ਜਾਂਦੇ ਹੈ ਕਿਉਂਕਿ ਇਨਸਾਨ ਦੁੱਖਾਂ ਤੋਂ ਘਬਰਾਉਂਦਾ ਹੈ ਸੁੱਖਾਂ ਦੀ ਖੋਜ ਵਿੱਚ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਵੀ ਸੰਸਾਰੀ ਸੁੱਖ ਮੰਗਣ ਤੇ ਲੱਗ ਜਾਂਦੇ ਹਾਂ ਤੁਸੀਂ ਦੇਖ ਸਕਦੇ ਹੋ ਆਸ਼ਾ ਔਰ ਕ੍ਰਿਸ਼ਨਾ ਇਹ ਦੋ ਨਾਰੀਆਂ ਹਨ ਇਹ ਖਤਮ ਹੋ ਜਾਂਦੀਆਂ ਹਨ ਮਹਾਰਾਜ ਸਾਵਨ ਸਿੰਘ ਕਹਿੰਦੇ ਹੁੰਦੇ ਸੀ ਜਿਹੜੇ ਲੋਕ ਇਹ ਕਹਿੰਦੇ ਹੈ ਕਿ ਸੰਤ ਸਾਡਾ ਮੁਕੱਦਮਾ ਫਤਿਹ ਕਰਨ ਮੁੰਡਾ ਬਿਮਾਰ ਹੋ ਗਿਆ ਉਹਨੂੰ ਰਾਜੀ ਕਰਨ ਲਓ ਜੀ ਰਾਜੀ ਨਹੀਂ ਹੋਇਆ ਅਸੀਂ ਸੰਤਾਂ ਨੂੰ ਨਹੀਂ ਮੰਨਦੇ ਗੇ ਧਨ ਨਹੀਂ ਦਿੱਤਾ ਅਸੀਂ ਨਹੀਂ ਮੰਨਦੇ ਗੇ ਉਹ ਕਹਿੰਦੇ ਸੀ ਐਸੇ ਲੋਕ ਆਪਦੇ ਘਰੇ ਹੀ ਬੈਠੇ ਰਹਿਣ ਉਹ ਆਉਣ ਦੀ ਸੰਤਾਂ ਕੋਲ ਤਕਲੀਫ ਹੀ ਨਾ ਕਰਨ ਕਿਉਂਕਿ ਸੰਤਾਂ ਦੇ ਪਾਸ ਨਾਮ ਹੈ ਨਾਮ ਜਪੋ ਇਹ ਦੁਖੀ ਦੁਨੀਆਂ ਦੇ ਵਿੱਚ ਆਸ਼ਾ ਕ੍ਰਿਸ਼ਨਾ ਦੀ ਦੁਨੀਆਂ ਦੇ ਵਿੱਚ ਸੁੱਖਾਂ ਔਰ ਦੁੱਖਾਂ ਦੀ ਦੁਨੀਆਂ ਦੇ ਵਿੱਚ ਤੁਸੀਂ ਹਾਜ਼ਰੀ ਨਾ ਹੋ ਸਦਾ ਸੁੱਖ ਨਹੀਂ ਸਦਾ ਦੁੱਖ ਨਹੀਂ ਇੱਥੇ ਕਿਹੜੀ ਚੀਜ਼ ਹੈ ਗੁਰੂ ਨਾਨਕ ਕਹਿੰਦੇ ਆ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ ਦੇ ਨਾਮ ਸੰਤੋਖਿਆ ਉਤਰੇ ਮਨ ਕੀ ਭੁੱਖ ਨਾਮ ਨਾਲ ਸੰਤੋਖ ਆ ਜਾਂਦਾ ਹੈ ਤ੍ਰਿਪਤੀ ਹੋ ਜਾਂਦੀ ਹੈ ਇਨਸਾਨ ਇਹ ਸੰਸਾਰ ਦੀਆਂ ਚੀਜ਼ਾਂ ਤੋਂ
ਖੜਾ ਹੀ ਛਡਾਉਂਦਾ ਹੈ ਜੀ। ਕਬੀਰ ਏਕ ਮਰਨ ਤੇ ਦੋਏ ਮੂਏ, ਦੋਏ ਮਰਨ ਤੈਨ ਚਾਰ, ਚਾਰ ਮਰਨ ਤੈ ਛੇ ਮੂਏ, ਚਾਰ ਪੁਰਖ ਦੋਏ ਨਾਰ। ਕਬੀਰ ਦੇਖ ਦੇਖ ਜਗ ਢੂੰਡਿਆ, ਕਹੂੰ ਨ ਪਾਇਆ ਠੌਰ, ਜਿਨ ਹਰ ਕਾ ਨਾਮ ਨਾ ਚੇਤਿਓ, ਕਹਾ ਭੁਲਾਨੇ ਔਰ। ਕਬੀਰ ਸਾਹਿਬ ਕਹਿੰਦੇ ਮੈਂ ਕਾਫੀ ਭਰਮਣ ਕੀਤਾ, ਦੇਖਿਆ ਮਿਲਿਆ, ਕੋਈ ਸਦਾ ਬਾਦਸ਼ਾਹ ਨਾ ਰਿਹਾ, ਕੋਈ ਗਰੀਬ ਨਾ ਰਿਹਾ, ਕੋਈ ਆਪਣੀ ਜਗ੍ਹਾ ਤੇ ਸਦਾ ਟਿਕਿਆ ਨਾ ਰਿਹਾ, ਔਰ ਅਸੀਂ ਲੋਕ ਕਿਉਂ ਭਰਮ ਦੇ ਵਿੱਚ ਫਿਰਦੇ ਹਾਂ। ਔਰ ਅਗਲੀ ਤੋਂ ਕਿਸ ਜਿਨ ਹਰ ਕਾ ਨਾਮ ਨਾ ਚੇਤਿਓ, ਆਪ ਕਹਿੰਦੇ ਜਿਹਨੇ ਸ਼ਬਦ ਨਾਮ ਦੀ ਕਮਾਈ ਨਹੀਂ ਕੀਤੀ ਉਹ ਕਿਉਂ ਇੱਥੇ ਖਚਿਤ ਹੋਇਆ ਫਿਰਦਾ, ਕਿਉਂ ਭੁੱਲਿਆ ਫਿਰਦਾ ਹੈ। ਮੈਂ ਦੱਸਦਾ ਹੁੰਦਾ ਹੈ ਕਿ ਇਨਸਾਨ ਮੁੱਠੀ ਮੀਚ ਕੇ ਜਨਮ ਲੈਂਦਾ ਹੈ ਔਰ ਖੋਲ੍ਹ ਕੇ ਚਲਿਆ ਜਾਂਦਾ ਹੈ, ਨਾ ਕੋਈ ਇੱਥੇ ਲੈ ਕੇ ਆਇਆ ਵਸਤੂ, ਨਾ ਇੱਥੋਂ ਲੈ ਕੇ ਜਾਣੀ ਹੈ, ਨਾਮ ਹੀ ਹੈ। ਮਹਾਤਮਾ ਦੱਸਦੇ ਹੈ ਇਕੱਲਾ ਆਇਆ ਇਕੱਲਾ ਜਾਏਗਾ, ਦੂਜਾ ਰੱਬ ਅਗਰ ਤੇ ਆਏਗਾ ਉਹ ਪਰਮਾਤਮਾ ਸਾਥ ਸਾਧੀ ਦੇਵੇਗਾ, ਅਗਰ ਅਸੀਂ ਉਹਦੀ ਭਗਤੀ ਕਰਦੇ ਹਾਂ, ਨਹੀਂ ਤਾਂ ਸੰਗੀ ਤੋਂ ਕਾਲ ਪਕੜ ਕੇ ਸਾਨੂੰ ਜੂਨਾਂ ਦੇ ਵਿੱਚ ਕਰਮਾਂ ਦੇ ਮੁਤਾਬਕ ਪਾ ਦਿੰਦਾ ਹੈ। ਕਬੀਰ ਦੇਖ ਦੇਖ ਜਗ ਢੂੰਡਿਆ, ਕਹੂੰ ਨ ਪਾਇਆ ਠੌਰ, ਜਿਨ ਹਰ ਕਾ ਨਾਮ ਨਾ ਚੇਤਿਓ, ਕਹਾ ਭੁਲਾਨੇ ਔਰ। ਕਬੀਰ ਸੰਗਤ ਕਰੀਐ ਸਾਧਕੀ, ਅੰਤ ਕਰੈ ਨਿਰਵਾਹੁ, ਸਾਕਤ ਸੰਗ ਨਾ ਕੀਜੀਐ, ਜਾਤੇ ਹੋਏ ਬਿਨਾਹੁ। ਕਿਹਦੀ ਸੰਗਤ ਕਰਨੀ ਹੈ? ਸਾਧੂ ਦੀ ਸੰਗਤ ਕਰਨੀ ਹੈ, ਉਹ ਅੰਤ ਵੇਲੇ ਸਾਡੀ ਮਦਦ ਕਰਦੀ ਹੈ। ਜਿੰਨੀ ਸੋਭਤ ਕਰ ਲਈਏ, ਸੰਗਤ ਕਰ ਲਈਏ, ਕਹਿਣ ਲੱਗੇ ਸਾਕਤ ਦੀ ਸੰਗਤ ਸਾਡਾ ਸਰਵਨਾਸ਼ ਕਰਦੀ ਹੈ, ਸਾਡਾ ਪਰਮਾਰਥ ਹੀ ਖਰਾਬ ਕਰ ਦਿੰਦੀ ਹੈ, ਪਰਮਾਰਥ ਹੀ ਵਿਗਾੜ ਦਿੰਦੀ ਹੈ। ਇਸ ਵਾਸਤੇ ਗੁਰੂ ਨਾਨਕ ਜੀ ਕਹਿੰਦਾ ਹੈ, ਸੱਜਣ ਸੇਈ ਆਖੀਏ ਜੋ ਚੱਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਸਨ ਜੀ। ਕਬੀਰ ਸੰਗਤ ਕਰੀਏ ਸਾਧਕੀ, ਅੰਤ ਕਰੈ ਨਿਰਵਾਹੁ, ਸਾਕਤ ਸੰਗ ਨਾ ਕੀਜੀਐ, ਜਾਤੇ ਹੋਏ ਬਿਨਾਹੁ। ਕਬੀਰ ਜਗ ਮਹਿ ਚੇਤਿਓ, ਕਬੀਰ ਜਗ ਮੈਂ ਚੇਤਿਓ, ਜਾਨ ਕੈ ਜਗ ਮੈਂ ਰਹੋ ਸਮਾਈ, ਜਿਨ ਹਰ ਕਾ ਨਾਮ ਨਾ ਚੇਤਿਓ, ਬਾਦਹਿ ਜਨਮੇ ਆਏ। ਆਪ ਕਹਿਣ ਲੱਗੇ ਜਦੋਂ ਸ਼ਬਦ ਨਾਮ ਦੀ ਕਮਾਈ ਕੀਤੀ ਅੰਦਰ ਗਏ, ਪਤਾ ਲੱਗਿਆ ਕਿ ਉਹ ਸਾਰਿਆਂ ਅੰਦਰ ਹੀ ਉਹ ਪਰਮਾਤਮਾ ਬੈਠਾ ਹੈ, ਜੀਵ ਜੰਤੂ ਉਸ ਪਰਮਾਤਮਾ ਨੇ ਬਣਾਏ ਆ, ਸਭ ਦੇ ਅੰਦਰ ਉਹ ਖੁਦ ਬੈਠਾ ਹੈ। ਕਹਿਣ ਲੱਗੇ ਜਗ ਨੇ ਚੇਤਿਓ, ਜਾਣ ਕੇ ਜਗ ਮੈਂ ਰਿਹਾ ਸਮੈ, ਜਿਨ ਹਰ ਕਾ ਨਾਮ ਨੇ ਚੇਤਿਓ, ਜਿਨ੍ਹਾਂ ਨੇ ਸ਼ਬਦ ਨਾਮ ਦੀ ਕਮਾਈ ਨਾ ਕੀਤੀ ਅੰਦਰ ਪ੍ਰਗਟ ਨਾ ਕੀਤਾ ਉਸ ਪਰਮਾਤਮਾ ਨੂੰ, ਉਹਨਾਂ ਨੂੰ ਜੰਗ ਬੰਨ ਕੇ ਲੈ ਜਾਣਗੇ, ਨੂੜ ਕੇ ਲੈ ਜਾਣਗੇ, ਉਹ ਸਲਾਹ ਜਾਂ ਮਸ਼ਵਰਾ ਨਹੀਂ ਕਰਦੇ ਗੇ। ਸਾਨੂੰ ਸੰਗਤਾਂ ਦੀਆਂ ਬਾਣੀਆਂ ਬੜੀ ਅਗਵਾਹੀ ਦਿੰਦੀਆਂ ਹੈ ਕਿ ਕੀ ਹਾਲਤ ਬਗੈਰ ਨਾਮ ਤੋਂ ਉੱਥੇ ਹੁੰਦਾ ਹੈ। ਗੁਰੂ ਨਾਨਕ ਕਹਿੰਦੇ ਹੈ, ਨਾਮਹੀਣ ਨਕਟੇ ਨਰ ਦੇਖੇ ਤਨ ਕਸ ਕਸ ਨਾਕ ਵਢੀਜੈ। ਜਿਸ ਤਰ੍ਹਾਂ ਕਿਸੇ ਤੋਂ ਗੁਨਾਹ ਹੋ ਜਾਂਦਾ ਹੈ, ਔਰ ਪਿਛਲੇ ਜਵਾਨਾਂ ਦੇ ਅੰਦਰ ਬੜੀਆਂ ਸਜ਼ਾਵਾਂ ਕਰੜੀਆਂ ਹੁੰਦੀਆਂ ਸਨ, ਔਰ
ਕਹਿਣ ਲੱਗੇ ਇਹੀ ਸਜਾਵਾਂ ਉੱਥੇ ਕਾਲ ਵੀ ਦਿੰਦਾ ਹੈ, ਉਹਨਾਂ ਕੇ ਨੱਕ ਵੜਦਾ ਹੈ ਕਿ ਮੈਂ ਤੈਨੂੰ ਕਿਸ ਤਰ੍ਹਾਂ ਭੇਜਿਆ ਸੀਗਾ, ਤੂੰ ਅੱਗੇ ਕੀ ਅਤਿਆਚਾਰ ਦੁਨੀਆਂ ਦੇ ਵਿੱਚ ਕੀਤਾ ਹੈ ਜੀ। ਕਬੀਰ ਜਗ ਮੈਂ ਚੇਤਿਓ ਜਾਨ ਕੈ ਜਗ ਮੇਰੇ ਓ ਸਮਾਈ ਜਿਨ ਹਰ ਕਾ ਨਾਮ ਨਾ ਚੇਤਿਓ ਬਾਦ ਜਨਮੀ ਆਏ। ਕਬੀਰ ਆਸਾ ਕਰੀਏ ਰਾਮ ਕੀ ਨਰਕ ਪਰਤੇ ਮਾਨੈ ਜੋ ਹਰ ਨਾਮ ਉਦਾਸ। ਕਬੀਰ ਸਾਹਿਬ ਕਹਿੰਦੇ ਹੈ ਸਾਡੇ ਦੁਨੀਆਦਾਰਾਂ ਦੀ ਹਾਲਤ ਦੇਖ ਕੇ ਅਸੀਂ ਆਮ ਤੌਰ ਦੇ ਉੱਤੇ ਕੋਈ ਪੁੱਤ ਦੀ ਆਸ ਰੱਖਦਾ ਹੈ ਇਹ ਵੱਡਾ ਹੋਇਆ ਖਵਾਏਗਾ, ਕੋਈ ਰਿਸ਼ਤੇਦਾਰ ਤੇ ਆਸ ਲਾਉਂਦਾ ਹੈ ਸ਼ਾਇਦ ਇਹੀ ਮੇਰੀ ਮਦਦ ਕਰੇਗਾ, ਕੋਈ ਸਮਾਜ ਦੀ ਆਸ ਲਾਉਂਦਾ ਹੈ ਸ਼ਾਇਦ ਇਹ ਸਾਡੀ ਮਦਦ ਕਰੇਗਾ। ਆਪ ਕਹਿਣ ਲੱਗੇ ਇਹ ਸਾਡੇ ਬੰਧਨ ਦਾ ਕਾਰਨ ਹੈ, ਅੱਜ ਤਾਂ ਨਾ ਸਮਾਜ ਕਿਸੇ ਦੀ ਮਦਦ ਕਰਦਾ ਹੈ, ਨਾ ਕਿਸੇ ਦੀ ਪੁੱਤ ਨਾ ਧੀ ਮਦਦ ਕਰਦਾ ਹੈ। ਆਪ ਕਹਿਣ ਲੱਗੇ ਅਗਰ ਅਸੀਂ ਪਰਮਾਤਮਾ ਦੀ ਆਸ ਰੱਖੀਏ, ਪਰਮਾਤਮਾ ਤੇ ਭਰੋਸਾ ਰੱਖੀਏ ਕਿ ਸਾਨੂੰ ਉਹ ਸਭ ਕੁਛ ਦੇਣ ਵਾਲਾ ਹੈ, ਉਹਨੂੰ ਸਾਡਾ ਫਿਕਰ ਹੈ, ਕਹਿਣ ਲੱਗੇ ਉਹ ਸਾਨੂੰ ਨਰਕ ਚ ਨਹੀਂ ਜਾਣ ਦੇਵੇਗਾ। ਜਦੋਂ ਅਸੀਂ ਉਸ ਦੇ ਬੰਦੇ ਹੀ ਹੋ ਗਏ, ਜਦ ਅਸੀਂ ਉਸ ਦੇ ਪਿਆਰੇ ਹੀ ਬਣ ਗਏ ਹੈ, ਜਦ ਸਾਨੂੰ ਇਹ ਪਤਾ ਕਿ ਤੈਥੋਂ ਬਿਨਾਂ ਸਾਡਾ ਸੰਸਾਰ ਵਿੱਚ ਹੈ ਹੀ ਕੋਈ ਨਹੀਂ ਗਾ, ਫਿਰ ਸੋਚ ਕੇ ਦੇਖ ਲਓ ਉਸ ਪਰਮਾਤਮਾ ਨੂੰ ਸਾਰਾ ਹੀ ਫਿਕਰ ਹੋ ਜਾਂਦਾ ਹੈ। ਆਪ ਕਹਿੰਦੇ ਬਾਲਕ ਦੀ ਤਰ੍ਹਾਂ ਗੁਰੂ ਨਾਨਕ ਕਹਿੰਦੇ ਹੈ ਉਹ ਪਰਮਾਤਮਾ ਆ ਕੇ ਆਪਦੇ ਬੱਚੇ ਨੂੰ ਖਿਲਾਉਂਦਾ ਹੈ। ਪਲਟੂ ਸਾਹਿਬ ਕਹਿੰਦੇ ਹੈ ਜਿਨ੍ਹਾਂ ਦਾ ਸੁਭਾਅ ਐਸਾ ਹੋ ਜਾਂਦਾ ਹੈ ਔਰ ਜਿਹੜੇ ਅੰਦਰ ਚਲੇ ਜਾਂਦੇ ਹੈ ਪਰਮਾਤਮਾ ਨਾਲ ਪਿਆਰ ਕਰ ਲੈਂਦੇ ਹੈ, ਅਗਰ ਉਹਨਾਂ ਨੂੰ ਪਸੀਨਾ ਆਉਂਦਾ ਹੈ ਪਰਮਾਤਮਾ ਦਾ ਖੂਨ ਢੱਲਣ ਲੱਗ ਜਾਂਦਾ ਹੈ, ਇੰਨਾ ਉਹਨੂੰ ਦਰਦ ਹੁੰਦਾ ਹੈ। ਲੇਕਿਨ ਅਸੀਂ ਸੋਚਦੇ ਹਾਂ ਕਿ ਨਹੀਂ ਸਾਡੇ ਬੱਚੇ ਸਾਡਾ ਦਰਦ ਕਰਨਗੇ, ਸਾਡੀ ਕੌਮ ਸਾਡਾ ਦਰਦ ਕਰੇਗੀ, ਸਾਡੀ ਪਤਨੀ ਸ਼ਾਇਦ ਸਾਡਾ ਦਰਦ ਕਰੇ ਜਾਂ ਪਤਨੀ ਕਹੇ ਪਤੀ ਤੋਂ ਬਗੈਰ ਮੇਰਾ ਕੌਣ ਹੈ। ਲੇਕਿਨ ਪਿਆਰਿਓ ਇਹ ਐਵੇਂ ਭੁਲੇਖਾ ਹੀ ਹੈ ਔਰ ਇਹ ਸਾਨੂੰ ਇੱਕ ਭਰਮ ਹੀ ਪਿਆ ਹੋਇਆ ਹੈ। ਅਗਰ ਸਾਡੀ ਮਦਦ ਕਰਨ ਵਾਲਾ ਹੈ ਤਾਂ ਉਹ ਪਰਮਾਤਮਾ ਹੈ, ਉਹ ਵਾਹਿਗੁਰੂ ਹੈ, ਅਕਾਲ ਪੁਰਖ ਹੈ, ਜਿਨ੍ਹਾਂ ਦੇ ਨਾਲ ਕਿ ਸਾਡੇ ਸੰਤ ਸਤਿਗੁਰੂ ਜੋੜਦੇ ਹੈ ਜੀ। ਕਬੀਰ ਆਸਾ ਕਰੀਏ ਰਾਮ ਕੀ ਅਵਰੇ ਆਸ ਨਿਰਾਸ ਨਰਕ ਪਰਹਤੇ ਮਾਨੈ ਜੋ ਹਰ ਨਾਮ ਉਦਾਸ। ਕਬੀਰ ਸਿੱਖ ਸਾਖਾ ਬਹੁਤੇ ਕੀਏ ਸੋ ਕਿਓ ਨਾਮੀਤ ਚਾਲੇ ਥੇ ਹਰ ਮਿਲਨ ਕੋ ਬੀਚੈ ਅਟਕਿਓ ਚੀਤ। ਆਪ ਪਿਆਰ ਨਾਲ ਕਹਿੰਦੇ ਹੈ ਆਹ ਚੀਜ਼ਾਂ ਸਾਨੂੰ ਸੰਸਾਰ ਵਿੱਚ ਲਿਆਉਂਦੀਆਂ ਹਨ, ਅਸੀਂ ਆਪਦੇ ਸਖੇ ਯਾਰ ਦੋਸਤ ਬਹੁਤ ਵੱਡੇ ਵੱਡੇ ਕੁਟੁੰਬ ਬਣਾ ਲੈਂਦੇ ਹੈ, ਇਹ ਮੇਰੀ ਪਤਨੀ ਹੈ, ਮੇਰੇ ਬੱਚੇ ਹੈ, ਇਹ ਮੇਰਾ ਕੁਟੁੰਬ ਹੈ, ਇਹ ਜਵਾਈ ਹੈ, ਇਹ ਸਹੁਰਾ ਹੈ, ਇਹ ਮੇਰਾ ਇਹ ਲੱਗਦਾ ਹੈ। ਕਹਿਣ ਲੱਗੇ ਉਹਨਾਂ ਦੇ ਵਿੱਚ ਹੀ ਮਨ ਜਿਹੜਾ ਸੀਗਾ ਵੱਟ ਗਿਆ, ਨੀਚੇ ਅਟਕ ਚੀਕ ਇਹਨਾਂ ਦੇ ਵਿੱਚ ਹੀ ਦਿਲ ਅਟਕ ਗਿਆ। ਆਖਰ ਨੂੰ ਕੀ ਹੁੰਦਾ ਹੈ, ਮੈਂ ਬਹੁਤ ਸਾਰੇ ਆਦਮੀ ਦੇਖੇ ਹੈ ਕਿ ਜਦ ਮਾਮੂਲੀ ਜੀ ਤਕਲੀਫ ਹੁੰਦੀ ਹੈ ਮਾਂ ਕਹਿੰਦੀ ਹੈ ਲੜਕੀਆਂ ਨੂੰ ਸੱਦ ਲਓ, ਤੁਸੀਂ ਸੋਚ ਕੇ ਦੇਖ ਲਓ ਕੀ ਉਹ ਸਹਾਇਤਾ ਕਰ ਦੇਣਗੀਆਂ। ਜਿਹੜੇ ਕੋਲੇ ਬੈਠੇ ਹੈ ਉਹ ਉਹਨਾਂ ਲੜਕੀਆਂ ਨੂੰ ਲੈਣ ਜਾਂਦੇ ਹੈ ਕਿ ਉਹ ਮਦਦ ਕਰ ਸਕਦੇ ਹੈ। ਮੈਂ ਇੱਥੇ ਦੱਸਦਾ ਹੁੰਦਾ ਕਿ ਮੈਂ ਪਿਤਾ ਸਮਾਨ ਲਾਲਾ ਜੀ ਨੂੰ ਸਮਝਦਾ ਹੈ, ਮੈਂ ਬੰਬੇ ਦੇ ਅੰਦਰ ਗਿਆ, ਪਿੱਛੋਂ ਉਹਨੇ ਅਦਰਕ ਪੀ ਲਿਆ, ਉਸਨੇ ਗਰਮੀ ਕੀਤੀ, ਕਹਿਣ ਲੱਗਾ ਸੱਦੋ ਅਜੀਤ ਸਿੰਘ ਨੂੰ। ਹੁਣ ਤੁਸੀਂ ਸੋਚ ਕੇ ਦੇਖ ਸਕਦੇ ਹੋ ਸਾਡੇ ਉਪੜਾ ਬੈਠਾ ਹੈ ਭਾਲ ਸਿੰਘ, ਉਹ ਕਹਿਣ ਲੱਗਿਆ ਤੂੰ ਕਿਉਂ ਘਬਰਾਉਣਾ ਹੈ, ਆਪਣਾ ਗੁਰੂ ਪੂਰਾ ਹੈ, ਪਰ ਗੁਰੂ ਕੰਨੀ ਕੌਣ ਜਾਵੇ, ਗੁਰੂ ਦੀ ਕੀ ਲੋੜ ਹੈ, ਗੁਰੂ ਵਿਚਾਰੇ ਨੂੰ ਲੋੜ ਹੈ ਵੀ ਮੇਰੀ ਇਹ ਆਤਮਾ ਹੈ। ਹੁਣ ਸੋਚ ਕੇ ਦੇਖ ਲਓ ਅਜੀਤ ਸਿੰਘ ਕੋਲੇ ਬੈਠਾ ਹੈ, ਪੁੱਛ ਲਓ ਕਿ ਇਹ ਫੂਕ ਮਾਰ ਦਿੰਦਾ ਆ ਕੇ,
संत महात्मा सानू प्यार नाल कहिंदे आ कि देखो प्यारे उस वेले साडी अगर कोई मदद कर सकता है तो गुरु है परमात्मा है। लेकिन जे असीं इह कहीए कि उदों असीं परमात्मा नूं याद कर लांगे गुरु नूं याद कर लांगे नहीं। मैं दसदा हुंदा कि जब मैं बगोटा दे अंदर सत्संग दित्ते काफ़ी सारे तुलसी साहब की बाणी ते जिवें हुण कबीर साहब की बाणी ते रोज़ सत्संग हुंदा है उत्थे रतन सागर दे सत्संग काफ़ी सारे दित्ते सी उहदे विच महाराज सावन सिंह की मैं एक मिसाल दित्ती सी। ਉਹ ਕਹਿੰਦੇ ਹੁੰਦੇ ਸੀਗੇ ਇੱਕ ਕੁਮਾਰ ਰਾਜ ਦਰਬਾਰ ਦੇ ਅੰਦਰ ਮਿੱਟੀ ਸਿੱਟਣ ਵਾਸਤੇ ਗਿਆ। ਅੱਜ ਕੱਲ੍ਹ ਤਾਂ ਟਰੱਕ ਹੈ ਹੋਰ ਬੜੇ ਸਾਧਨ ਹੈ ਲਿਜਾਣ ਦੇ ਮਿੱਟੀ ਰੇਤੇ ਨੂੰ। ਥੋੜ੍ਹੇ ਚਿਰ ਤੋਂ ਹੀ ਪਹਿਲਾਂ ਗੱਡੀਆਂ ਮਿੱਟੀ ਸਿੱਟਣ ਵਾਸਤੇ ਜਾਂਦੀਆਂ ਹੁੰਦੀਆਂ ਸਨ। ਉਹ ਕੁਮਾਰ ਆਦੀਆਂ ਗੱਡੀਆਂ ਕੀ ਜਾਂਦਾ ਹੈ ਉਹ ਇਹ ਵੀ ਕਹਿੰਦਾ ਜਾਂਦਾ ਹੈ ਚੱਲ ਬੀਬੀ ਚੱਲ ਭੈਣੇ ਚੱਲ ਮਾਂ। ਕਿਸੇ ਆਦਮੀ ਨੇ ਸੁਣਿਆ ਉਹ ਮਖੌਲ ਦੇ ਤੌਰ ਤੇ ਕਹਿੰਦਾ ਇਹ ਗਧੀਆਂ ਹੈ ਕਿਵੇਂ ਇਹਨਾਂ ਨੂੰ ਤੂੰ ਮਾਂ ਕਹਿੰਦਾ ਭੈਣ ਕਹਿੰਦਾ ਮਾਂ ਕਹਿੰਦਾ ਹੈ ਸਾਰਾ ਕੁਝ ਕਹੀ ਜਾਂਦਾ ਹੈ। ਉਹ ਕਹਿੰਦਾ ਤੈਨੂੰ ਪਤਾ ਨੀਗਾ ਅਸੀਂ ਲੋਕ ਬੜਬੋਲੇ ਵੀ ਹੁੰਦੇ ਹਾਂ ਖੁਲਾਸੇ ਹੁੰਦੇ ਹੈ ਜੋ ਮੂੰਹ ਚ ਆਏ ਗੱਲ ਕੱਢ ਦਿੰਦੇ ਹੈ। ਮੈਂ ਜਾਣਾ ਰਾਜ ਦਰਬਾਰ ਦੇ ਵਿੱਚ ਮਤਾ ਉੱਥੇ ਕੋਈ ਉਸੀ ਗੱਲ ਨਿਕਲੇ ਆਈ ਤੋ ਬਾਦਸ਼ਾਹ ਹੋ ਸਕਦਾ ਮੈਨੂੰ ਫਾਂਸੀ ਟੰਗ ਦੇਵੇ। ਮੈਂ ਤਿਆਰਿਆ ਪ੍ਰੈਕਟਿਸ ਕਰ ਰਿਹਾ ਤਾਂ ਕਿ ਇਹ ਪ੍ਰੈਕਟਿਸ ਕੀਤੀ ਮੈਨੂੰ ਉੱਥੇ ਰਾਜ ਦਰਬਾਰ 'ਚ ਕੰਮ ਦੇਵੇ। ਜੋ ਸੰਤ ਮਹਾਤਮਾ ਜ਼ਿੰਦਗੀ ਭਰ ਸਤਸੰਗ ਸੁਣਾਉਂਦੇ ਆ ਸਿਮਰਨ ਕਰਾਉਂਦੇ ਆ ਇਹ ਸਾਥੋਂ ਉਹ ਪ੍ਰੈਕਟਿਸ ਕਰਾਉਂਦੇ ਹੈ ਤਾਂ ਕਿ ਅੰਤ ਵਕਤ ਸਾਡੀ ਜ਼ਬਾਨ 'ਤੇ ਸਿਮਰਨ ਹੋਵੇ ਅੱਖਾਂ ਦੇ ਵਿੱਚ ਉਹ ਪਿਆਰੀ ਮਨਮੋਹਣੀ ਗੁਰੂ ਦੀ ਸੁਰਤ ਹੋਵੇ ਸਰੂਪ ਹੋਵੇ ਤਾਂ ਕਿ ਸਾਨੂੰ ਕੋਈ ਸਮੱਸਿਆ ਨਾ ਬਣੇ। ਇਸ ਵਾਸਤੇ ਆਪ ਕਹਿੰਦੇ ਆ ਜਿਨ੍ਹਾਂ ਨਾਲ ਪਿਆਰ ਹੈ ਅਸੀਂ ਉਹਨਾਂ ਦੇ ਵਜੇ ਉਹਨਾਂ ਦੇ ਪਾਸ ਹੀ ਜਾਣਾ ਹੈ ਜੀ। ਕਬੀਰ ਸਿੱਖ ਸਾਕਾ ਬਹੁਤ ਕੀਏ ਇਹ ਸੋ ਕੀਓ ਨਾਮੀਤ ਚਾਲੇ ਥੇ ਹਰ ਮਿਲਨ ਕੋ ਬੀਚੈ ਅਟਕਿਓ ਚੀਤ ਕਬੀਰ ਕਾਰਨ ਬਪਰਾ ਕਿਆ ਕਰੈ ਜੋ ਰਾਮ ਨ ਕਰੈ ਸਹਾਈ ਜੇ ਜੇ ਡਾਲੀ ਭਗਤ ਰੋ ਸੋਈ ਮੁਰ ਮੁਰ ਜਾਏ। ਅਸੀਂ ਆਪਣੀ ਤਰਫ ਹਰ ਕਿਸਮ ਦਾ ਉਪਾਅ ਕਰਦੇ ਹਾਂ ਕਿ ਇਹਦੇ ਵਿੱਚ ਕਾਮਯਾਬ ਹੋਈਏ। ਲੇਕਿਨ ਜੇ ਸਾਡਾ ਕਰਮ ਸਾਥ ਨਾ ਦੇਵੇ ਤਾਂ ਪਰਮਾਤਮਾ ਮਦਦ ਨਾ ਕਰੇ। ਜਿਸ ਤਰ੍ਹਾਂ ਕਣਕ 'ਤੇ ਪੈਰ ਰੱਖਦੇ ਹੋ ਉਹ ਵਿੰਗੀ ਹੋ ਜਾਂਦੀ ਹੈ ਟੇਢੀ ਹੋ ਜਾਂਦੀ ਹੈ ਮੁੜ ਜਾਂਦੀ ਹੈ ਇਹੀ ਹਾਲਤ ਉਹ ਸਾਡੇ ਉਪਾਅ ਦੀ ਹੈ। ਆਪ ਕਹਿਣ ਲੱਗੇ ਉਹ ਉਪਾਅ ਸਾਡਾ ਕਿਸ ਕੰਮ ਆਉਂਦਾ ਹੈ ਕਿਸੇ ਨਹੀਂ ਆਉਂਦਾ ਗਾ। ਅਗਰ ਉਹ ਪਰਮਾਤਮਾ ਮਦਦ ਕਰੇ ਉਹੀ ਦਇਆ ਕਰੇ ਤਦ ਹੀ ਉਹ ਸਾਡੇ ਕੰਮ ਆਉਂਦਾ ਹੈ। ਮਹਾਰਾਜ ਸਾਵਣ ਸਿੰਘ ਕਹਿੰਦੇ ਹੁੰਦੇ ਸੀਗੇ ਕਿ ਹਰ ਵਿਅਕਤੀ ਸੰਸਾਰ ਵਿੱਚ 6 ਚੀਜ਼ਾਂ ਲਿਖਾ ਕੇ ਆਉਂਦਾ ਹੈ ਦੁੱਖ ਸੁੱਖ ਗਰੀਬੀ ਅਮੀਰੀ ਬਿਮਾਰੀ ਤੰਦਰੁਸਤੀ। ਸਾਡੇ ਸਰੀਰ ਦੀ ਰਚਨਾ ਮਗਰੋਂ ਹੁੰਦੀ ਹੈ ਪ੍ਰਲਬਧ ਪਹਿਲਾਂ ਬਣ ਜਾਂਦੀ ਹੈ ਉਹ ਅਵਸ਼ ਅਸੀਂ ਭੋਗਣੀ ਹੈ ਚਾਹੇ ਰੋ ਕੇ ਭੋਗੀਏ ਚਾਹੇ ਖੁਸ਼ ਹੋ ਕੇ ਭੋਗੀਏ ਸੁੱਖ ਵੀ ਭੋਗਣਾ ਹੈ ਦੁੱਖ ਵੀ ਭੋਗਣਾ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ। ਲੇਕਿਨ ਜਦ ਘਟਨਾ ਆ ਕੇ ਆਪਣੇ ਵਕਤ 'ਤੇ ਘਟਦੀ ਹੈ ਉਦੋਂ ਅਸੀਂ ਬੇਬਸ ਹੋ ਜਾਂਦੇ ਹਾਂ ਅਸੀਂ ਕਹਿੰਦੇ ਐਸਾ ਕਿਉਂ ਹੋਇਆ ਮੈਂ ਕੋਈ ਪਾਪ ਨਹੀਂ ਕੀਤਾ। ਸਾਨੂੰ ਇਹ ਚੀਜ਼ ਦਾ ਗਿਆਨ ਨਹੀਂ ਹੁੰਦਾ ਗਾ ਕਿ ਅਸੀਂ ਕੀਤਾ ਹੈ ਜਾਂ ਨਹੀਂ ਕੀਤਾ ਕਿਉਂਕਿ ਜਨਮਾਂ ਜਨਮਾਤਰਾਂ ਦੇ ਪਾਪ ਹੈ। ਮਹਾਂਭਾਰਤ ਦੇ ਅੰਦਰ ਧ੍ਰਿਤਰਾਸ਼ਟਰ ਦੀ ਕਹਾਣੀ ਆਉਂਦੀ ਹੈ ਕਿ ਉਹਨਾਂ ਨੇ ਕ੍ਰਿਸ਼ਨ ਭਗਵਾਨ ਨੂੰ ਪੁੱਛਿਆ ਕਿ ਮੈਨੂੰ 100 ਜਨਮ ਦਾ ਗਿਆਨ ਹੈ ਮੈਂ ਕੋਈ ਪਾਪ ਨਹੀਂ ਕੀਤਾ ਮੈਂ ਅੰਧਾ ਕਿਉਂ ਹੋ ਗਿਆ। ਉਹ ਕਹਿਣ ਲੱਗੇ ਹਾਂ ਜਿੱਥੋਂ ਤੱਕ ਤੈਨੂੰ ਗਿਆਨ ਹੈ ਉਹ ਤਾਂ ਠੀਕ ਹੈ। ਉਹ ਹੁਣ ਅੰਦਰ ਜਾਮੀ ਸਨ ਅੱਛੀ ਉਹਨਾਂ ਨੂੰ ਕਰਮਾਂ ਦੇ ਖੇਲ ਦੀ ਵਾਕਫੀਅਤ ਸੀ ਜਿਹੜਾ ਉਹਦਾ ਪਾਪ ਸੀਗਾ। ਉਹਨਾਂ ਨੇ ਕਿਹਾ ਸਾਡੇ ਨੇੜੇ ਹੋ ਸਿਰ 'ਤੇ ਹੱਥ ਧਰਿਆ 106 ਜਨਮ ਦਾ ਉਹਦਾ ਪਾਪ ਨਿਕਲਿਆ ਕਹਿੰਦਾ ਤੂੰ ਆਪ ਖੁਦ ਹੀ ਦੇਖ ਲੈ
ਕੀ ਤੂੰ ਇੱਕ ਬਿੰਡੇ ਦੀਆਂ ਅੱਖਾਂ ਦੇ ਵਿੱਚ ਸੋਲਾਂ ਨਹੀਂ ਦੇ ਰਿਹਾ। ਸੋ ਇਸ ਵਾਸਤੇ ਅਸੀਂ ਤਾਂ ਇੱਥੇ ਥੋੜੇ ਜਿਹੇ ਜੀਵਨ ਦੇ ਖਿਆਲ ਕਰਦੇ ਹਾਂ, ਜਨਮਾਂ ਜਨਮਾਤਰਾਂ ਦੇ ਅਸੀਂ ਕਰਮ ਭੋਗਣ ਵਾਸਤੇ ਇੱਥੇ ਆਏ ਹੋਏ ਹਾਂ ਜੀ। ਕਵੀ ਕਾਰਨ ਵਪਰਾ ਕਿਆ ਕਰੇ ਜੋ ਰਾਮ ਨ ਕਰੇ ਸਹਾਈ, ਜੇ ਜੇ ਡਾਲੀ ਪਗ ਤਰੋ ਸੋਈ ਮੁਰ ਮੁਰ ਜਾਏ। ਕਵੀ ਅਵਰ ਕੋ ਉਪਦੇਸ਼ ਤੇ ਮੁਖ ਮੇ ਪਰ ਹੈ ਰੇਤ, ਰਾਸ ਬਿਰਾਨੀ ਰਾਖਤੇ ਖਾਇਆ ਕਰ ਕਾ ਖੇਤ। ਆਪ ਕਹਿੰਦੇ ਲੋਕਾਂ ਨੂੰ ਜਿਹੜੇ ਉਪਦੇਸ਼ ਕਰਦੇ ਹੈ ਕਿ ਤੁਸੀਂ ਕਮਾਈ ਕਰੋ, ਤੁਸੀਂ ਦਾਨ ਪੁੰਨ ਕਰੋ, ਤੁਸੀਂ ਇਹ ਕਰੋ ਉਹ ਕਰੋ, ਕਹਿਣ ਲੱਗੇ ਔਰ ਖੁਦ ਉਹ ਨਹੀਂ ਕਰਦੇ ਗੇ। ਉਹ ਇਸ ਤਰ੍ਹਾਂ ਹੈ ਕਿ ਲੋਕਾਂ ਦੇ ਖਲਵਾੜਾਂ ਦੀ ਰਾਖੀ ਕਰਦੇ ਹੈ, ਆਪਣਾ ਉਜੜਿਆ ਜਾ ਰਿਹਾ ਹੈ, ਲੋਕਾਂ ਦੇ ਘਰਾਂ ਦੇ ਅੰਦਰ ਬਖਾਲਾਂ ਪਾਣੀਆਂ ਲਈ ਫਿਰਦੇ ਹੈ, ਆਪਦਾ ਘਰ ਸੜ ਰਿਹਾ ਹੈ, ਆਪਦਾ ਹਿਰਦਾ ਕਾਮ ਕ੍ਰੋਧ ਲੋਭ ਮੋਹ ਦੇ ਨਾਲ ਸੜਦਾ ਹੈ, ਲੋਕਾਂ ਦੇ ਪਰਉਪਕਾਰ ਸੋਚਦੇ ਹੈ। ਇਸ ਵਾਸਤੇ ਆਪ ਕਹਿੰਦੇ ਜੋ ਲੋਕ ਦੂਜਿਆਂ ਨੂੰ ਉਪਦੇਸ਼ ਕਰਦੇ ਆ, ਖੁਦ ਨਹੀਂ ਕਰਦੇ, ਉਹਨਾਂ ਦੇ ਮੂੰਹ ਦੇ ਅੰਦਰ ਉਹ ਪਰਮਾਤਮਾ ਉਹ ਜਨ ਰੇਤ ਪਾਉਂਦਾ ਹੈ ਕਿ ਤੇਰਾ ਮੂੰਹ ਹੀ ਇਸ ਦੇ ਕਾਬਲ ਸੀਗਾ। ਔਰ ਜੋ ਸੰਤ ਕਹਿੰਦੇ ਹੈ ਉਹ ਸੱਚ ਕਹਿੰਦੇ ਹੈ, ਗਲਤ ਨਹੀਂ ਕਹਿੰਦੇ ਗੇ। ਉਹਨਾਂ ਨੇ ਅੱਖੀ ਦੇਖਿਆ ਕਿਹਾ ਇਸ ਵਾਸਤੇ ਕੀ ਕਰੋ, ਪਹਿਲੇ ਮਨ ਪਰ ਬੋਧੇ ਆਪਣਾ ਪਿੱਛੇ ਅਵਰ ਵਿਜਾਵਾ ਹੈ। ਪਹਿਲਾਂ ਆਪਣੇ ਮਨ ਨੂੰ ਸ਼ਾਂਤੀ ਦਿਓ, ਆਪਣੇ ਆਤਮਾ ਨੂੰ ਮਨ ਇੰਦਰੀਆਂ ਤੋਂ ਆਜ਼ਾਦ ਕਰਕੇ ਫਿਰ ਲੋਕਾਂ ਦੇ ਠੇਕੇਦਾਰ ਬਣੋ ਕਿ ਅਸੀਂ ਭਾਈ ਤੁਹਾਨੂੰ ਇਹ ਤਜਰਬਾ ਕੀਤਾ ਹੈ। ਸੰਤ ਮਹਾਤਮਾ ਆਪਣਾ ਤਜਰਬਾ ਦੱਸਦੇ ਹੈ ਕਿ ਸਾਡੇ ਮਨ ਨੂੰ ਇਸ ਤਰ੍ਹਾਂ ਸ਼ਾਂਤੀ ਆਈ। ਅਗਰ ਪਿਆਰਿਆ ਤੇਰੀ ਸਮਝ ਦੇ ਵਿੱਚ ਆਉਂਦਾ ਹੈ, ਅਗਰ ਤੂੰ ਕਰ ਲਏਗਾ ਤੈਨੂੰ ਵੀ ਸ਼ਾਂਤੀ ਆ ਸਕਦੀ ਹੈ। ਔਰ ਉਹਨਾਂ ਦਾ ਤਜਰਬਾ ਗਲਤ ਨਹੀਂ ਹੁੰਦਾ, ਸਹੀ ਹੁੰਦਾ ਹੈ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੀ ਪ੍ਰੇਮੀ ਆ ਕੇ ਦੱਸਦੇ ਹੈ ਕਿ ਸਾਡੀ ਕਿਸ ਤਰ੍ਹਾਂ ਤਰੱਕੀ ਹੋਈ ਹੈ, ਕਿਸ ਤਰ੍ਹਾਂ ਸਾਡੇ ਮਨ ਵਿੱਚ ਸ਼ਾਂਤੀ ਹੈ। ਕਿਉਂਕਿ ਕਹੀ ਸੁਣੀ ਨਾ ਮੰਨਦੇ ਹੈ, ਨਾ ਆਪਦੇ ਸੇਵਕਾਂ ਨੂੰ ਦੱਸਦੇ ਹੈ। ਮਹਾਤਮਾ ਕਦੇ ਵੀ ਕਿਸੇ ਨੂੰ ਅੰਧ ਵਿਸ਼ਵਾਸ ਨਹੀਂ ਦਿੰਦੇ, ਨਾ ਉਹ ਖੁਦ ਹੀ ਅੰਧ ਵਿਸ਼ਵਾਸ ਦੇ ਉੱਤੇ ਵਿਸ਼ਵਾਸ ਕਰਦੇ ਹੈ। ਉਹ ਕਹਿੰਦੇ ਆਓ ਕਰੋ ਦੇਖੋ ਜੀ। ਕਵੀਰ ਅਵਰ ਕੋ ਉਪਦੇਸ਼ ਤੇ ਮੁਖ ਮੇ ਪਰ ਹੈ ਰੇਤ, ਰਾਸ ਬਿਰਾਨੀ ਰਾਖਤੇ ਖਾਇਆ ਕਰ ਕਾ ਖੇਤ। ਕਬੀਰ ਸਾਧੂ ਕੀ ਸੰਗਤ ਰਹੋ ਜੋ ਕੀ ਪੂਸੀ ਖਾਓ, ਹੁਣ ਹਾਰ ਸੋ ਹੋਈ ਹੈ ਸਾਕਤ ਸੰਗ ਨਾ ਜਾਓ। ਕਬੀਰ ਸਾਹਿਬ ਕਹਿੰਦੇ ਹੈ ਤੁਸੀਂ ਸਾਧੂ ਦੀ ਸੰਗਤ ਦੇ ਵਿੱਚ ਰਹੋ, ਦਿਨ ਰਾਤ ਰਹੋ, ਜੌਂ ਦੀ ਰੋਟੀ ਤਾਂ ਕਾਫੀ ਅੱਛੀ ਹੈ। ਕਬੀਰ ਸਾਹਿਬ ਕਹਿੰਦੇ ਆ ਕਿ ਜਮਾਂ ਦਾ ਪਰਾਲ ਵੀ ਤੁਹਾਨੂੰ ਮਿਲੇ, ਜਿਹੜਾ ਉਹਦਾ ਭੂਸਾ ਹੁੰਦਾ ਹੈ ਜਿਹਦੇ ਵਿੱਚੋਂ ਦਾਣੇ ਨਿਕਾਲੇ ਜਾਂਦੇ ਹੈ, ਅਗਰ ਉਸਦੀ ਵੀ ਰੋਟੀ ਮਿਲੇ ਤੁਹਾਨੂੰ, ਫਿਰ ਵੀ ਤੁਸੀਂ ਕਹੋ ਕਿ ਸਾਡੇ ਕਰਮਾਂ ਅਨੁਸਾਰ ਹੀ ਸਾਨੂੰ ਮਿਲ ਰਹੀ ਹੈ, ਸਾਡੇ ਕਰਮਾਂ 'ਚ ਐਸਾ ਹੀ ਕੁਛ ਲਿਖਿਆ ਹੈ, ਉਹ ਪਰਮਾਤਮਾ ਸਾਨੂੰ ਦੇ ਰਿਹਾ ਹੈ। ਇਸ ਵਾਸਤੇ ਆਪ ਕਹਿਣ ਲੱਗੇ ਕਿ ਬੇਸ਼ੱਕ ਇਤਨੀ ਵੀ ਕਠਿਨਾਈ ਕਿਉਂ ਨਾ ਹੋਏ, ਫਿਰ ਵੀ ਤੁਸੀਂ ਉਹ ਸੰਗਤ ਉਹ ਰਸ ਭੂਸੇ ਦੀ ਰੋਟੀ ਦਾ ਛੱਡ ਕੇ ਸਾਕਤ ਦੀ ਸੰਗਤ ਔਰ ਸੋਭਤ ਦੇ ਵਿੱਚ ਨਾ ਜਾਓ ਜੀ। ਕਬੀਰ ਸਾਧੂ ਕੀ ਸੰਗਤ ਰਹੋ ਜੋ ਕੀ ਭੂਸੀ ਖਾਓ, ਹੁਣ ਹਾਰ ਸੋ ਹੋਏ ਹੈ ਸਾਕਤ ਸੰਗ ਨਾ ਜਾਓ। ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਨਾ ਹੇਤ, ਸਾਕ
ताकत कारी कांबरी तोए नोए ना सेत। आप कहन लगे साधु दी संगत ना दिन दिन दूना दूना प्यार लाओ, साख्त काली कंबली वर्गा है वो सोत्या साफ नहीं हो सकता गा, कंबल जितना मर्जी धो लो जितना मर्जी साबण ला लो वो साफ नहीं होता गा। हाँ भाई कभी संगत साध की दिन दिन दूना एत साकत कारी कांबरी तोए होए ना से कबीर मन मुंडिया नहीं के समुदाय काए जो किच किया सो मन किया मुंडा मुंड जाए। कोई आदमी मनाप नू के सिर मुंह आ गया कबीर साहब को वड्याई करता है कि जी मैं सन्यासी बन गया है मैं अच्छा है मेरे मैनू हुण परमात्मा मिल सकता है। वो कह लगे भलिया लोका जेड़ा कसूर कीता है वो तो तेरे मन ने कीता है, मनाउण नाल अगर परमात्मा मिलता हुंदा तो कहिंदे भेड़ां नूं परमात्मा मिल जाना चाहीदा सीगा, उन्हां दी मोली आए साल ही पैंदी है, असीं तां आपदे मन नूं समझाउणा है। महात्मा का यह मतलब नहीं कि तुसी क्यों सिर मनाने हो और तुसी क्यों सिर रखते हो वार क्यों रखते हो, उन्हों का जो मकसद है जो उन्हों का वो बई सारे आदमी उधर ना जाओ कोई खास गल नहीं गी, हर आदमी ना साडे एवें ही मामूली गल है। तो हाँ कबीर मन मुंडिया नहीं के समुदाए काए जो किच किया सो मन किया मुंडा मुंड जाए। कबीर राम ना छोड़िए तन तन जाए तन जाओ चरण कमल चित भेदिया राम नाम समाओ। कबीर से बड़े प्यार ना कहंदे है कि तुसी शब्द नाम दी कमाई ना छड्डो, बेशक तुहाडा तन चलिया जाए तन चलिया जाए मन भी संसार दी तरफ हटके परमात्मा दी तरफ तुसी लाई रखो। कहन लगे कि ये भी परवाह ना करो लेकिन नाम की कमाई शब्द की कमाई वो परमात्मा जेड़ा है वो इस तो भी अमोलक है, भगती जेड़ी है इस तो भी अमोलक है। कबीर राम ना छोड़िए तन तन जाए तन जाओ चरण कमल चित भेदिया राम नाम समाओ। कबीर जो हम जंत बजावते टूट गई सब तार जंत विचारा क्या करे चले बजावन हार। कबीर से बड़े प्यार दे नाल दसदे है कोई आदमी उन्हां दे पास आया पहला आवाजा कहिंदे वजाउंदे हुंदे सीगे जद अंदर सुरत लगी परमात्मा प्रगट होया वो खमोश होके बैठे सन। वो जिहड़े प्रेमी पहला आउंदे सी वो कहिंदे महाराज जी तुसीं अज चुप बैठे हो और ये की होया, वो कहिंदे देखो प्यारे जिहड़ा आवाजा वजाउंदे सब दी तार टुट गई है। कहिंदे भई ये की करे बेचारा वाजा जदों बजाउण वाला ही मैं ना रहा क्योंकि हुण मैनूं पता लग्या कि अंदर आवाज जिहड़ी है तार दी वो इदों भी चंगी है इदों भी प्यारी है, बाहर तो मैं होर भी तारा पा के वाजे नूं कायम कर सकता सी लेकिन मैं बजाउण वाला ही हुण ना रहा, मैनूं पता लग्या कि परमात्मा अंदर है। कबीर साहिब कहिंदे है कि
ਬਾਹਰਲੇ ਵਾਜੇ ਤੇ ਬਾਹਰਲੇ ਰਾਗ ਤੇ ਮਨ ਮਸਤ ਹੁੰਦਾ ਹੈ, ਅੰਦਰਲੇ ਰਾਗ ਤੇ ਅੰਦਰਲੇ ਸ਼ਬਦ ਦੇ ਉੱਤੇ ਆਤਮਾ ਮਸਤ ਹੁੰਦੀ ਹੈ। ਕਬੀਰ ਜੋ ਹਮ ਜੰਤ ਬਜਾਵਤੇ ਟੂਟ ਗਈ ਸਭ ਤਾਰ, ਜੰਤ ਵਿਚਾਰਾ ਕਿਆ ਕਰੇ, ਚਲੇ ਬਜਾਵਨ ਹਾਰ। ਕਬੀਰ ਮਾਏ ਮੁੰਡੋਤੇ ਗੁਰੂ ਕੀ, ਜਾਤੇ ਪਰਮ ਨ ਜਾਏ, ਆਪ ਡੁਬੇ ਚਹੁ ਬੇਦ ਮੈਂ, ਚੇਲੇ ਦੀਏ ਬਾਏ। ਦੇ ਪਾਸ ਕੋਈ ਜਗਿਆਸੂ ਆਇਆ, ਉਹਨੇ ਕਈ ਗੁਰੂ ਧਾਰਨ ਕੀਤੇ ਸੀ ਜੋ ਪੜ੍ਹ ਪੜ੍ਹਾਈ ਹੀ ਜਾਣਦੇ ਸੀਗੇ। ਆ ਕੇ ਕਹਿਣ ਲੱਗਿਆ, ਮਹਾਰਾਜ ਜੀ ਫਲਾਣੇ ਨੇ ਵੀ ਵਿੱਦਿਆ ਪੜ੍ਹਾਈ, ਫਲਾਣੇ ਨੇ ਵੀ ਪੜ੍ਹਾਈ, ਲੇਕਿਨ ਅੰਦਰ ਟਕਾਉ ਨਹੀਂ ਆਇਆ। ਜਿਸ ਚੀਜ਼ ਨੂੰ ਖੋਜਦੇ ਸੀ ਉਹ ਰਸਤਾ ਜਾਂ ਸਾਧਨੀ ਨਹੀਂ ਮਿਲਿਆਗਾ। ਬਸ ਇਹ ਕਹਿੰਦੇ ਹੈ ਕਿ ਵੇਦਾਂ ਦੇ ਮੁਤਾਬਕ ਤੁਸੀਂ ਇਹ ਕਰਮ ਕਰੋ, ਇਹ ਕਰਮ ਕਰੋ। ਜਦ ਮਹਾਤਮਾ ਦੀ ਬਾਣੀ ਪੜ੍ਹਦੇ ਹਾਂ ਤਾਂ ਪਤਾ ਲੱਗਦਾ ਹੈ, ਕਰਮ ਧਰਮ ਪਾਖੰਡ ਜੋ ਦੀਸਾ ਤਿਸ ਜਮ ਜਾ ਵਾਪੀ ਲੁੱਟੈ। ਕਹਿੰਦੇ ਕਿ ਜਮ ਲੁੱਟ ਲੈਂਦੇ ਹੈ ਇਹਨਾਂ ਚੀਜ਼ਾਂ ਨੂੰ। ਕਬੀਰ ਸਾਹਿਬ ਬੜਾ ਕਰੜਾ ਜਿਹਾ ਲਫ਼ਜ਼ ਕਹਿੰਦੇ ਹੈ, ਕਹਿਣ ਲੱਗੇ ਕਿ ਮਾਏ ਮੁੰਡੋ, ਐਸੇ ਗੁਰੂ ਦਾ ਮਾਂ ਦਾ ਸਿਰ ਮੁੰਨ ਦਿਓ ਜਿਹੜਾ ਇਹ ਭਰਮ ਹੀ ਨਹੀਂ ਗਵਾ ਸਕਦਾ ਕਿ ਤੁਹਾਡੇ ਅੰਦਰ ਉਹ ਜੋਤ ਵੀ ਹੈ, ਤੁਹਾਡੇ ਅੰਦਰ ਉਹ ਨਾਦ ਵੀ ਹੈ, ਔਰ ਉਹ ਜੋਤ ਔਰ ਨਾਦ ਦੇ ਨਾਲ ਜੋੜ ਹੀ ਨਹੀਂ ਸਕਦਾ ਗਾ, ਔਰ ਆਪ ਡੁਬਾ ਚੋ ਵੇਦ ਨੇ ਚੇਲੇ ਦੀਏ ਬਹਾਏ। ਆਪ ਵੀ ਰੀਤੀ ਰਿਵਾਜ਼ ਚ ਲੱਗਿਆ ਹੈ ਔਰ ਆਪਣੇ ਚੇਲੇ ਵੀ ਉਧਰ ਰੀਤੀ ਰਿਵਾਜ਼ ਦੇ ਵਿੱਚ ਹੀ ਲਾ ਰੱਖੇ ਹੈ ਜੀ। ਕਬੀਰ ਮਾਏ ਮੁੰਡੋਂਤੇ ਗੁਰੂ ਕੀ, ਜਾਤੇ ਪਰਮ ਨ ਜਾਏ, ਆਪ ਡੁਬੇ ਚਹੁ ਬੇਦ ਮੈਂ, ਚੇਲੇ ਦੀਏ ਬਾਏ। ਕਬੀਰ ਜੇਤੇ ਪਾਪੀਏ, ਰਾਖੇ ਤਲੈ ਦੁਰਾਏ, ਪਰਗਟ ਪਏ ਨਿਦਾਨ ਸਭ, ਜਬ ਪੂਛੇ ਤਨ ਰਾਏ। ਆਪ ਪਿਆਰ ਨਾਲ ਕਹਿੰਦੇ ਹੈ ਕਿ ਇੱਥੇ ਅਸੀਂ ਪਾਪ ਕਰਦੇ ਹਾਂ, ਝੂਠ ਬੋਲਦੇ ਹਾਂ, ਉਹਨਾਂ ਨੂੰ ਛੁਪਾ ਲੈਂਦੇ ਹਾਂ। ਮਹਾਰਾਜ ਸਾਵਨ ਸਿੰਘ ਕਹਿੰਦੇ ਹੁੰਦੇ ਸੀ, ਇਨਸਾਨ ਇੱਕ ਝੂਠ ਬੋਲਦਾ ਹੈ, ਉਸ ਨੂੰ ਸੱਚ ਬਣਾਉਣ ਵਾਸਤੇ ਹੋਰ 25 ਉਹ ਝੂਠ ਬੋਲਦਾ ਹੈ। ਇੱਕ ਪਾਪ ਨੂੰ ਲੁਕਾਉਣ ਵਾਸਤੇ ਇਨਸਾਨ ਹੋਰ ਪਾਪ ਕਰ ਬੈਠਦਾ ਹੈ। ਇਹੀ ਹਾਲਤ ਕਬੀਰ ਸਾਹਿਬ ਕਹਿੰਦੇ ਹੈ ਕਿ ਜੇਤੇ ਪਾਪ ਕੀਏ ਰੱਖੇ ਤਲੇ ਦਰਾਏ, ਇੱਥੇ ਤਾਂ ਠੀਕ ਹੈ, ਉਹਨਾਂ ਨੂੰ ਅਸੀਂ ਲਿਫਾਫੇ ਦੇ ਵਿੱਚ ਬੰਦ ਕਰ ਲਿਆ, ਸਾਬਤ ਕਰਤਾ ਕਿ ਮੇਰੇ ਅੰਦਰ ਕੋਈ ਵੀ ਪਾਪ ਨਹੀਂ, ਮੈਂ ਝੂਠ ਨਹੀਂ ਬੋਲਿਆ। ਪ੍ਰਗਟ ਪਏ ਨਾ ਦਾਨ ਜਾਂ ਪੁੱਛੇ ਧਰਮ ਰਾਏ, ਜਦ ਉਹ ਧਰਮ ਰਾਜ ਦੀ ਕਚਹਿਰੀ ਦੇ ਅੰਦਰ ਜਾਂਦੇ ਹੈ, ਉਹ ਜੋ ਕੁਛ ਅਸੀਂ ਬੋਲਿਆ ਹੈ, ਜੋ ਖਾਧਾ ਹੈ, ਜੈਸਾ ਵੀ ਅਸੀਂ ਸਿਨੇਮੇ ਦੀ ਸਕਰੀਨ ਦੇ ਉੱਤੇ ਦੇਖਦੇ ਹਾਂ, ਉਹ ਸਾਰਾ ਕੁਛ ਆਪਦੇ ਅੱਖੀਂ ਦੇਖ ਲੈਂਦੇ ਹੈ। ਔਗੁਣ ਫਿਰ ਲਾਗੂ ਪਏ ਤੂਰ ਵਜਾਏ ਤੂਰ, ਇਹ ਤਾਕਤਾਂ ਜਿਨ੍ਹਾਂ ਦੇ ਅਸੀਂ ਆਖੇ ਲੱਗ ਕੇ ਝੂਠ ਪਾਪ ਕਰਦੇ ਹੈ, ਇਹ ਸਾਰੇ ਜਿਵੇਂ ਮਦਾਰੀ ਖੇੜਾ ਉਹ ਡੋਰੂ ਵਜਾ ਕੇ ਇਕੱਠੇ ਕਰ ਲੈਂਦਾ ਹੈ, ਇਹ ਉੱਥੇ ਜਾ ਕੇ ਤੂਰ ਵਜਾ ਦਿੰਦੇ ਹੈ, ਉਹ ਡਬਰੂ ਵਜਾ ਦਿੰਦੇ ਹੈ। ਕਿਉਂ ਵੀ ਪਿਆਰਿਆ, ਅਸੀਂ ਤੁਹਾਨੂੰ ਲਿਆਂਦਾ ਤਾਂ ਨਹੀਂ ਠੱਗ ਕੇ। ਹੰਸ ਹੇ ਲੋਭ ਕੋਭ ਚਾਰੇ ਨਦੀਆਂ ਅੱਗ, ਇਹ ਅੱਗ ਦੀਆਂ ਨਦੀਆਂ ਹਨ ਜਿਨ੍ਹਾਂ ਦੇ ਅਸੀਂ ਜਿਨ੍ਹਾਂ ਤੋਂ ਅਸੀਂ ਡਰਦੇ ਨਹੀਂ। ਝੂਠ ਬੋਲਣਾ, ਉਹਨੂੰ ਛੁਪਾਉਣਾ ਇੱਕ ਹੋਰ ਝੂਠ ਹੋ ਗਿਆ, ਪਾਪ ਕਰਨਾ ਉਹਨੂੰ ਛੁਪਾਉਣਾ ਇੱਕ ਹੋਰ ਹੋ ਗਿਆ ਹੈ, ਅੰਦਰ ਬਹਿ ਕੇ ਪਾਪ ਕਮਾਉਣਾ, ਉਹ ਚੋਂ ਕੁੰਡੀ ਜਾਣੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਆ ਉਹ ਤਾਂ ਭਰਾਵਾ ਬਾਹਰ ਪ੍ਰਗਟ ਹੋ ਜਾਂਦਾ ਹੈ, ਉਹ ਤਾਂ ਪਰਮਾਤਮਾ ਦੀ ਵਹੀ ਖਾਤੇ ਵਿੱਚ ਉਦੋਂ ਦਰਜ ਹੋ ਜਾਂਦਾ ਹੈ ਜੀ। ਕਬੀਰ ਜੇਤੇ ਪਾਪੀਏ, ਰਾਖੇ ਤਲੈ ਦੁਰਾਏ, ਪਰਗ
पै निदान सब जब पूछे तर्म राय कबीर हर का सिमरन छाड़ के पाले बहुत कुटुंब धंधा करता रह गया पाई रहा ना बंद। मार्ग का सिमरन छड़ दिता दुनिया के धनिया च लग गया विशे बकारा च लग गया लेकिन जब मौत आई ना कोई भाई नाल तुरिया ना कोई होर ही रिश्तेदार तुरिया ना कोई वो पता नहीं कि असी पहला जाना है या उन्होंने जाना है। कई सानू छड़ के चले जाते हैं कई असी छड़ के चले जाने हैं। कबीर हर का सिमरन छाड़ के पाले बहुत कुटुंब धंधा करता रहे।